सुन रहे रेडियो चंद परदेसी। शिकागो दा 24 दोस्तों ए सी एक पैगाम रेडियो चंद परदेसी वालों आवाज दी मार्फत रेडियो चंद परदेसी नाल जुड़े हुए बहुत ही सत्कार ते दानश्वर दोस्तों थोड़ी खिदमत च साडे मसले ते सांझां दे प्रोग्राम दी अगलेरी किस्त लेके हाजिर होया हां। मैं थोड़ा मेजबान गुरबचन मान। प्रोग्राम विच आप सब दा निघा स्वागत है, अदाब नमस्कार सत श्री अकाल। थानू ये जान के खुशी होएगी कि मेरे इस प्रोग्राम दे खास मेहमान हैं डॉक्टर दविंदर सैफी जी। मानवी संवेदना दे सूखम एहसासा नाल लबरेज शायर लेखक दार्शनिक तौर ते उन्हां दी अपनी एक विशेष थां है। पंजाबी साहित विच अपनी विलखण ते साहित्यकार दे तौर ते भी ओ अपना एक विशेष स्थान रखदे ने। इन्हां दी कलम तों हुण तक 6 पुस्तकां महामानव, इकबाल रामूवालिया काव उत्तर आधुनिक परिपेख, दोपहर दा सफा, आओ बातां सुनिए सिद्धांतकारी ते पंजाबी सिद्धांतकारी, और सतेंद्र नूर सिद्धांत ते समीख्या। दविंदर सैफी जी दे काव संग्रह दोपहर दा सफा प्रति बहुत प्रसिद्ध लोकां ने जिन्हां दे विचों प्रोफेसर गुरदयाल सिंह नावलकार जिहड़े सन उन्हां ने भी इन्हां नूं बड़े विशेष शब्दां दे विच एड्रेस कीता सी। इसे तरीके नाल डॉक्टर सतेंद्र नूर होणा ने भी इन्हां बारे बा कमाल टिप्पणियां कीतियां ने। अज दे प्रोग्राम विच उन्हां पासों इस मिलनी विच परमजनिक स्थितियां ते साहित दा सच की है बारे उन्हां दे वडमुले विचार सुणांगे, उन्हां दीआं काव्य रचनावां भी सुणांगे। कलामे सैफी उन्हां दी इक पुस्तक लहिंदे पंजाब विच प्रकाशित होई है, उस बारे भी जानकारी हासिल करन दी कोशिश करांगे। सो इस दे नाल ही मैं मुढ़ली जानकारी दे कारज नूं इत्थे समेटदिआं होइआं डॉक्टर दविंदर सैफी जी नूं रेडियो चन परदेसी दे मंच ते आउण लई धन्नवाद और खुशामदीद। डॉक्टर सैफी जी, तुसीं रेडियो चन परदेसी दे स्रोता समूह नूं मुखातब हो जी, की कहना चाहोगे जी? जीओ सत श्री अकाल मान साहब गुरभजन सिंह जी ते रेडियो चन परदेसी दे समूह स्रोतियां नूं, समूह शख्सियतां नूं जेड़े भी सुन रही ने उन्होंने मेरा बहुत सारा अदब, मेरे वालों बहुत सारा प्यार है, सलाम है, सिजदे हैं, बहुत धन्यवाद है जी। तुसी जान पछाण करवा रहे सो और उदे विच्चों बड़ा ही मान बख्श रहे सी, सो धन्यवाद है। अज का विशा जो रखिया तुसी परमजनक स्थितियां अते साहित दा सच, इहदे विच दो चीजा ने कि परमजनक स्थितियां है की है, उन्हां दा सच की हैगा, ते उस तो बाद साहित दा सच की है जां शब्द संसार दा सच की है, इहदे बारे आपां निरंतर चर्चा करांगे, संवाद करांगे। सो बहुत शुक्रिया जी, तुसी जिवें जिवें भी हुक्म करोगे उवें उवें मैं गल दी लड़ी तोरांगा। बेनती है अज तुसी किसे भी नुक्ते तो गल शुरू कर सकदे हो, आपां अज दी मुढ़ली जानकारी दे विच सारियां गल्लां लै आंदियां ने। सो थोड़ा दृष्टिकोण जी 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 हां हां जी मान साहब, मेरे ख्याल च गल है कि भरम दा जिहड़ा कॉन्सेप्ट है जां भरम दा संकल्प है, ये बड़ा वड्डा संकल्प है, ये बड़ा विस्थार दिता जा सकदा है इहनूं, पर इह उन्ना ही पुराना है जिन्ना पुराना बंदा है, और इहदा संबंध मनुख दे अंदर नाल भी हैगा ते बाहर नाल भी हैगा जी। इस नूं मैं समझदा कि जिवें जिवें मनुख दा ज्ञान वधिया उवें उवें भरम भी वधिया। बेशक
ਇਹਦੇ ਵਿਸਥਾਰ ਹੋਰ ਕੀਤਾ ਜਾ ਸਕਦਾ ਕਿ ਕਿਵੇਂ ਵਧਿਆ? ਅੱਜ ਆਪਾਂ ਕਹਿੰਦੇ ਹਾਂ ਕਿ ਪੜ੍ਹਾਈ ਧਰਮ ਨੂੰ ਕੱਟਦੀ ਹੈ, ਵਿਦਿਆ ਕੱਟਦੀ ਹੈ, ਲੇਕਿਨ ਮੈਂ ਜੋ ਚਿੰਤਨ ਕਰਤਾ ਜਾਂ ਚਿੰਤਨ ਕੀਤਾ ਹੁਣ ਤੱਕ, ਉੱਥੇ ਮੈਨੂੰ ਲੱਗਦਾ ਕਿ ਇਹਦੀਆਂ ਜੜ੍ਹਾਂ ਵੀ ਸਾਡੇ ਅੰਦਰ ਤੇ ਸਾਡੇ ਬਾਹਰ ਨਿਰੰਤਰ ਫੈਲਦੀਆਂ ਰਹੀਆਂ ਨੇ। ਕਿਵੇਂ ਫੈਲਦੀਆਂ ਰਹੀਆਂ ਨੇ? ਮਿਸਾਲ ਵਜੋਂ ਤੁਸੀਂ, ਮੈਂ ਪਿੱਛੇ ਇੱਕ ਆਰਟੀਕਲ ਲਿਖਿਆ ਸੀਗਾ ਕਿ ਬੰਦੇ ਦੀਆਂ ਜਿਹੜੀਆਂ ਸਥਿਤੀਆਂ ਨੇ, ਮੰਨ ਲਓ ਉਹ ਤਾਂ ਸੀਗੀਆਂ ਪੰਜਾਬੀਆਂ ਦੀਆਂ ਭਰਮਜਨਕ ਸਥਿਤੀਆਂ, ਤਾਂ ਉਹਦੇ ਵਿੱਚ ਮੈਂ ਜਿਹੜੇ ਤਿੰਨ ਤਰ੍ਹਾਂ ਦੇ ਭਰਮ ਲਿਖੇ ਸੀ ਕਿ ਬੰਦੇ ਨੂੰ ਸਭ ਤੋਂ ਪਹਿਲਾਂ ਸਵੈ ਹੋਂਦ ਦਾ ਭਰਮ, ਹੋਂਦ ਪ੍ਰਤੀ ਬੰਦੇ ਨੂੰ ਭਰਮ ਪੈ ਗਿਆ। ਉਹ ਜਿਵੇਂ ਜਿਵੇਂ ਜ਼ਿਆਦਾ ਪੜ੍ਹਿਆ ਲਿਖਿਆ ਜਾਂ ਜ਼ਿਆਦਾ ਆਪਣੇ ਆਪ ਨੂੰ ਵੱਡਾ ਸਮਝੀ ਜਾਂਦਾ ਹੈਗਾ, ਉਵੇਂ ਉਵੇਂ ਉਹਨੂੰ ਉਹਦੇ ਉੱਤੇ ਗਲਾਫ ਆਪਣੇ ਪਰਦੇ ਚੜਾਈ ਜਾਂਦਾ ਹੈਗਾ ਕਿ ਆਪਣੀ ਹੋਂਦ ਨੂੰ ਅਸਲੀਅਤ ਤੋਂ ਦੂਰ ਕਿਸੇ ਡਿਗਰੀ ਨਾਲ ਜੋੜ ਲੈਂਦਾ, ਕਿਸੇ ਅਹੁਦੇ ਨਾਲ ਜੋੜ ਲੈਂਦਾ, ਕਿਸੇ ਵਿਸ਼ੇਸ਼ ਸਥਾਨ ਨਾਲ ਜੋੜ ਲੈਂਦਾ, ਕਿਸੇ ਕੱਪੜਿਆਂ ਨਾਲ ਜੋੜ ਲੈਂਦਾ, ਕਿਸੇ ਵੱਡੀ ਗੱਡੀ ਨਾਲ ਜੋੜ ਲੈਂਦਾ, ਕਿਸੇ ਵੱਡੀ ਕਿਸੇ ਕਿਤਾਬ ਨਾਲ ਜੋੜ ਲੈਂਦਾ ਜਾਂ ਆਪਣਿਆਂ ਨੂੰ ਵਿਦਵਤਾ ਨਾਲ ਜੋੜ ਲੈਂਦਾ। ਸੋ ਅਨੇਕ ਤਰ੍ਹਾਂ ਦੇ ਭਰਮ ਜਿਹੜੇ ਨੇ ਉਹ ਆਪਣੇ ਲੈ ਕੇ ਚੱਲਦਾ ਹੈਗਾ ਤੇ ਲੋਕਾਂ ਨੂੰ ਉਹਨਾਂ ਉਸ ਭਰਮ ਦੇ ਜਾਲ ਵਿੱਚ ਫਸਾਉਂਦਾ ਹੈਗਾ, ਅੱਗੇ ਉੱਥੇ ਨਵੀਂ ਭਰਮ ਕ੍ਰੀਏਟ ਕਰਦਾ ਹੈਗਾ, ਖੜੇ ਕਰਦਾ ਹੈਗਾ। ਫਿਰ ਜਦੋਂ ਹੋਂਦ ਦੀ ਭਰਮ ਉਹਨੂੰ ਆਪਣਾ ਅਸਲ ਨਹੀਂ ਪਤਾ ਗਾ ਤੇ ਨਾਲ ਹੀ ਉਹਨੂੰ ਆਪਣਾ ਜਿਹੜਾ ਸਟੇਟਸ ਹੈ ਉਹਨੂੰ ਵੀ ਕਿਸੇ ਚੀਜ਼ ਨਾਲ ਵਿਸ਼ੇਸ਼ ਤੌਰ ਤੇ ਜੋੜ ਲੈਂਦਾ, ਜਦੋਂ ਹੋਂਦ ਕਿਸੇ ਚੀਜ਼ ਨਾਲ ਜੋੜ ਲਈ ਆਪਣਾ ਅਸਲ ਦੂਰ ਹੋ ਗਿਆ ਤੇ ਗਾਂ ਸਟੇਟਸ ਵੀ ਉਹਦਾ ਉਹ ਜੋੜ ਲੈਂਦਾ ਹੈਗਾ ਵਿਸ਼ੇਸ਼ ਚੀਜ਼ਾਂ ਦੇ ਨਾਲ। ਫਿਰ ਇੱਕ ਤੀਜਾ ਸੀਗਾ ਕਰਾਮਾਤੀ ਭਰਮ, ਵੀ ਮਨੁੱਖ ਜਿਉਂਦਾ ਹੋਇਆ ਉਹ ਇੱਕ ਵੱਖਰੀ ਤਰ੍ਹਾਂ ਦਾ ਕਰਾਮਾਤੀ ਭਰਮ ਉਸਾਰਦਾ ਹੈਗਾ, ਪਰ ਇੱਕ ਅੜੰਬਰ ਉਸਾਰਦਾ ਹੈਗਾ ਤੇ ਉਹਨਾਂ ਦੇ ਆਸਰੇ ਉਹ ਵੱਖਰੇ ਵੱਖਰੇ ਤਰ੍ਹਾਂ ਦੀ ਆਪਣੀ ਆਤਮਾ ਨੂੰ ਆਪਣੀ ਆਪਣੇ ਆਪ ਨੂੰ ਭਰਮ ਦਾ ਆਪਣੇ ਆਪ ਨੂੰ ਵੀ ਤੇ ਦੂਜਿਆਂ ਨੂੰ ਵੀ ਭਰਮਦਾ ਹੈਗਾ। ਸੋ ਇਹ ਤੁਸੀਂ ਦੇਖੋਗੇ ਨਜ਼ਰ ਮਾਰ ਕੇ ਤਰ੍ਹਾਂ ਇਹ ਸਮੱਸਿਆ ਬੜੀ ਵੱਡੀ ਹੈ, ਇਕੱਲਾ ਪੰਜਾਬ ਦੀ ਨਹੀਂ ਗੀ, ਇਹ ਪੂਰੇ ਜਗਤ ਦੀ ਸਮੱਸਿਆ ਹੈ, ਜਿਹਨੂੰ ਜੇ ਸਾਡੇ ਵੇਦਾਂਤੀਆਂ ਤੋਂ ਲੈ ਕੇ, ਜਦੋਂ ਵੇਦਾਂਤ ਦੇ ਵਿੱਚ ਮੈਂ ਮਾਇਆਵਾਦ ਪੜ੍ਹ ਰਿਹਾ ਸੀ ਜਿਹੜਾ ਕਿ ਬੜਾ ਹੀ ਮਸ਼ਹੂਰ ਹੈ ਸ਼ੰਕਰ ਹੋਰਾਂ ਦਾ, ਕਿ ਮਨੁੱਖ ਸੱਪ ਨੂੰ ਰੱਸੀ ਸਮਝਦਾ, ਮਤਲਬ ਰੱਸੀ ਨੂੰ ਸੱਪ ਸਮਝਦਾ ਜਦੋਂ ਕਿਤੇ ਹਨੇਰੇ ਚ ਹੁੰਦਾ, ਠੀਕ ਹੈ ਜੀ, ਤੇ ਸੱਪ ਨੂੰ ਰੱਸੀ ਸਮਝ ਲੈਂਦਾ। ਜਿਹੜੀਆਂ ਸਮੱਸਿਆਵਾਂ ਨੇ ਉਹਨੂੰ ਮਤਲਬ ਜਦੋਂ ਉਲਝਦਾ ਉਹ ਉਦੋਂ ਤਾਂ ਉਲਝਦਾ, ਤੇ ਜਦੋਂ ਰੱਸੀ ਹਨੇਰੇ ਚ ਪਈ ਆ ਤਾਂ ਉਦੋਂ ਉਹਨੂੰ ਸੱਪ ਸਮਝ ਲੈਂਦਾ ਹੈਗਾ। ਸੋ ਇਹ ਵੀ ਇੱਕ ਮਾਇਆ ਦਾ ਜਾਲ ਸੀਗਾ ਉਸ ਵੇਲੇ, ਉਹਨੇ ਹੋਰ ਦ੍ਰਿਸ਼ਟੀ ਤੋਂ ਗੱਲ ਕੀਤੀ ਦਰਸ਼ਨ ਦੀ ਦ੍ਰਿਸ਼ਟੀ ਤੋਂ, ਪਰ ਇਸ ਨੂੰ ਅਸੀਂ ਅਜੋਕੀਆਂ ਸਥਿਤੀਆਂ ਦੇ ਵਿੱਚ ਲੈ ਕੇ ਵਿਸਥਾਰ ਚ ਗੱਲ ਕਰ ਸਕਦੇ ਹਾਂ। ਚਲੋ ਆਪਾਂ ਅੱਗੇ ਗੱਲ ਕਰਦੇ ਰਹਾਂਗੇ, ਤੁਸੀਂ ਕੋਈ ਮੈਨੂੰ ਲੱਗਦਾ ਕਿ ਆਪਾਂ ਨਿਰੰਤਰ ਮੈਂ ਨਾ ਬੋਲਾਂ ਵਿੱਚੋਂ ਵਿੱਚੋਂ ਤੁਸੀਂ ਸਵਾਲ ਕਰਦੇ ਰਹੋ, ਫਿਰ ਮੈਂ ਨਾਲ ਨਾਲ ਅੱਗੇ ਲੜੀ ਜਾਰੀ ਰੱਖਾਂਗਾ ਜੀ। ਤੁਸੀਂ ਉਹਦੀ ਭੂਮਿਕਾ ਬਹੁਤ ਸ਼ਾਨਦਾਰ ਤਰੀਕੇ ਨਾਲ ਉਸਾਰੀ ਹੈ। ਵਾਕਿਆ ਇਹਨਾਂ ਭਰਮ ਦੀਆਂ ਜਿਹੜੀਆਂ ਸਥਿਤੀਆਂ ਨੇ ਜਿਹੜੀਆਂ ਮਨੁੱਖ ਨੇ ਆਪਣੇ ਦੁਆਲੇ ਹੀ ਕਿਸੇ ਨਾ ਕਿਸੇ ਵਜ੍ਹਾ ਕਰਕੇ ਉਸਾਰੀਆਂ ਹੋਈਆਂ ਨੇ, ਔਰ ਉਹਨਾਂ ਉਹਨਾਂ ਉਸਾਰੀਆਂ ਹੋਈਆਂ ਚੀਜ਼ਾਂ ਕਰਕੇ ਉਹਦਾ ਜਿਹੜਾ ਦ੍ਰਿਸ਼ਟੀਕੋਣ ਹੈ ਉਹਦੇ ਵਿੱਚ ਵੀ ਫਿਰ ਉਹ ਫੌਗੀ ਹੋਊਗਾ, ਉਹ ਇੰਨਾ ਸਾਫ ਨਹੀਂ ਹੋਊਗਾ, ਕਿਉਂਕਿ ਉਹਦੇ ਰਾਹੀਂ ਉਹਨਾਂ ਨੇ ਉਹ ਵੇਖਣਾ। ਤੇ ਮੇਰਾ ਖਿਆਲ ਹੈ ਤੁਸੀਂ ਜਿਸ ਪ੍ਰਸੰਗ ਵਿੱਚ ਇਹ ਗੱਲ ਕਰ ਰਹੇ ਹੋ, ਜਿਸ ਤਰੀਕੇ ਨਾਲ ਕਰ ਰਹੇ ਹੋ, ਇਹ ਬਹੁਤ ਸ਼ਾਨਦਾਰ ਹੈ। ਜਿੱਥੇ ਕਿਤੇ ਵਾਜਬ ਹੋਏਗੀ ਗੱਲ ਤੁਹਾਡੇ ਕੋਲੋਂ ਜ਼ਰੂਰ ਪੁੱਛਣ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਗੱਲ ਹੁੰਦੀ ਹੈ ਜਦੋਂ ਇਹੋ ਜਿਹੀ ਸੂਖਮ ਗੱਲ ਚੱਲ ਰਹੀ ਹੋਵੇ ਤਾਂ ਸਾਰੇ ਸਰੋਤੇ ਜਿਹੜੇ ਹੈਗੇ ਉਹ ਨਾਲ ਜੁੜੇ ਰਹਿਣ, ਨਾਲ ਤੁਰਨ, ਨਾਲ ਸਫ਼ਰ ਕਰਨ, ਔਰ ਉਹਨਾਂ ਵੰਨੀਓ ਜਾਂ ਉਹਨਾਂ ਵੱਲੀ ਮੇਰਾ ਧਿਆਨ ਹੁੰਦਾ, ਕਿਸੇ ਦੇ ਪ੍ਰਸ਼ਨ ਵੀ ਮੇਰੇ ਕੋਲ ਆ ਜਾਂਦੇ ਨੇ। ਸੋ ਜੀ ਵਿਚਾਰ ਜਾਰੀ ਰਹੇ ਜੀ ਸੈਫੀ ਸਾਹਿਬ। ਹਾਂ, ਤੁਸੀਂ ਜਿਹੜੇ ਪ੍ਰਸ਼ਨ ਨੇ ਨਾ ਉਹ ਜ਼ਰੂਰ ਇਕੱਤਰ ਕਰਦੇ ਰਹੇ ਹੋ, ਜ਼ਰੂਰ, ਠੀਕ ਹੈ ਜੀ, ਉਹ ਬੜੇ ਜ਼ਰੂਰੀ ਨੇ। ਸੋ ਮੇਰੇ ਸਾਹਮਣੇ ਗੁਰੂ ਨਾਨਕ ਸਾਹਿਬ ਦਾ ਸ਼ਬਦ ਇਸੇ ਦੌਰਾਨ ਜਦੋਂ ਤੁਸੀਂ ਗੱਲ ਕਰ ਰਹੇ ਸੀ ਆਇਆ ਹੈ। ਹੁਣ ਦੇਖੋ, ਕਹਿੰਦੇ ਵੀ ਇਹ ਭਰਮ ਦੀ ਦ੍ਰਿਸ਼ਟੀ ਦੇਖੋ ਤੁਸੀਂ, ਨਾਲ ਨਾਲ ਹੁਣ ਆਪਣਾ ਸਾਹਿਤ ਵੀ ਤੁਰਦਾ ਹੈ,
ਵੀ ਉਹ ਏਡੇ ਵੱਡੇ ਸਾਹਿਤ ਦੇ ਰਸੀਏ, ਉਹ ਤਾਂ ਮਤਲਬ ਆਪਾਂ ਬਾਣੀ ਕਹਿੰਦੇ ਆ ਉਹਨੂੰ, ਆਪਾਂ ਉਹ ਸਾਹਿਤ ਦਾ ਬਹੁਤ ਉੱਚਾ ਰੂਪ ਹੈ, ਤੇ ਉਸ ਦ੍ਰਿਸ਼ਟੀ ਤੋਂ ਇਹ ਭਰਮ ਨੂੰ ਕਿਵੇਂ ਉਹਨਾਂ ਨੇ ਬਿਆਨਿਆ ਹੈ ਵੀ ਬੰਦਾ ਕਿੱਡਾ ਵੱਡਾ ਆਪਣੇ ਆਪ ਨੂੰ ਸਮਝਦਾ, ਤੇ ਕਹਿੰਦੇ ਜੇ ਕੋ ਨਾਉ ਧੜਾਏ ਵੱਡਾ ਸਾਧ ਕਰੇ ਮਨ ਭਾਣੇ। ਵੱਡਾ ਨਾਂ ਧਰ ਗਿਆ, ਠੀਕ ਹੈ ਜੀ, ਆਪੋ ਆਪਣੇ ਸਵਾਦਾਂ ਚ ਆਪਣੇ ਆਪਣੇ ਵੱਡੇ ਉਹ ਅਹੁਦਿਆਂ ਚ ਮਾਰ ਰਿਹਾ ਹੈਗਾ। ਫਿਰ ਕੀ ਕਹਿੰਦੇ ਨੇ, ਦੂਜੀ ਦ੍ਰਿਸ਼ਟੀ ਦੇਖੋ ਤੁਸੀਂ, ਖਸਮ ਕੀੜਾ ਆਵੇ ਜੇਤੇ ਚੁਗੇ ਦਾਣੇ। ਦੂਸਰੇ ਪਾਸੇ ਕੀ ਹੈ ਉਹਦਾ ਭਰਮ ਕੀ ਹੈ ਬੰਦੇ ਦਾ, ਜੇ ਕੋ ਨਾਉ ਧਰਾਏ ਵੱਡਾ ਸਾਧ ਕਰੇ ਮਨ ਭਾਣੇ। ਤੇ ਗੁਰੂ ਸਾਹਿਬ ਦੀ ਦ੍ਰਿਸ਼ਟੀ ਕੀ ਹੈ, ਉਹ ਕਹਿੰਦੇ ਖਸਮ ਨਦਰੀ ਕੀੜਾ ਆਵੇ ਜੇਤੇ ਚੁਗੇ ਦਾਣੇ, ਠੀਕ ਹੈ ਜੀ, ਮਰ ਮਰ ਜੀਵੇ ਤਾਂ ਕਿਛ ਪਾਏ ਨਾਨਕ ਨਾਮ ਵਿਖਾਣੇ। ਸੋ ਇਹ ਇੱਕ ਨਿੱਕੀ ਜੀ ਭਰਮ ਦੀ ਦ੍ਰਿਸ਼ਟੀ, ਵੱਡੇ ਵੱਡੀ ਦ੍ਰਿਸ਼ਟੀ ਤੋਂ ਮੈਂ ਤੁਹਾਨੂੰ ਦੱਸਦਾ ਹੈਗਾ ਕਿ ਬੰਦਾ ਕੀ ਸੋਚਦਾ ਹੈਗਾ ਤੇ ਉਹ ਹੈ ਕੀ ਆ। ਦੂਸਰੇ ਪਾਸੇ ਇੱਕ ਹੋਰ ਮੈਂ ਜਿਹੜੀ ਆਪਾਂ ਪਹਿਲੇ ਗੱਲ ਕਰਤੀ ਸੀ ਵਿਧਵਤਾ ਦੀ ਗੱਲ, ਉੱਥੇ ਕਿੱਥੇ ਖੜੀ ਹੈ ਗੱਲ। ਹੁਣ ਇੱਕ ਪਾਸੇ ਬੰਦਾ ਬਹੁਤ ਵੱਡਾ ਪੜ੍ਹਿਆ ਲਿਖਿਆ, ਲੇਕਿਨ ਉਹਦਾ ਗੁਣ ਤੇ ਉਹਦਾ ਅੰਦਰ ਕਿੱਥੇ ਖੜਾ ਹੈਗਾ, ਉਹ ਕੀ ਪੜ੍ਹਿਆ ਮੂਰਖ ਆਖੀ ਹੈ, ਜਿਸ ਲੱਭ ਲੋਭ ਅਹੰਕਾਰ। ਬਾਣੀ ਦੇ ਦ੍ਰਿਸ਼ਟੀ ਤੋਂ ਮੈਂ ਗੱਲ ਸ਼ੁਰੂ ਕੀਤੀ ਹੈਗੀ ਆ। ਕਿਉਂ, ਹੁਣ ਪੜ੍ਹਾਈ ਲਿਖਾਈ ਜਿਹੜੀ ਹੈ ਵੱਖਰੀ ਗੱਲ ਹੈ, ਚਲੋ ਬੇਸ਼ੱਕ ਉਸ ਵੇਲੇ ਪੰਡਤਾਂ ਦਾ ਇੱਕ ਬਹੁਤ ਵੱਡਾ ਜਾਂ ਹੋਰ ਜਿਹੜੇ ਲੋਕਾਂ ਨੂੰ ਗੁੰਮਰਾਹ ਕੀਤਾ ਜਾਂਦਾ ਸੀਗਾ ਆਪਦੀਆਂ ਗਿਆਨ ਦੇ ਰਾਹੀਂ, ਲੇਕਿਨ ਮਾਨ ਸਾਹਿਬ ਜਾਂ ਜਿੱਡੇ ਵੇਲੇ ਸਰੋਤੇ ਜਿੰਨੇ ਦੋਸਤ ਸੁਣ ਰਹੇ ਨੇ ਬੁੱਧੀਜੀਵੀ, ਕੀ ਇਹਨਾਂ ਨੂੰ ਕਦੇ ਜਾਪਿਆ ਨੀਗਾ? ਜਾਂ ਸਾਡੇ ਕਦੇ PhD ਵਾਲੇ ਜਿਹੜੇ ਨੌਜਵਾਨ ਹੈ ਜਿਹੜੇ ਆਖੇ ਦੁਖੀ ਹੋ ਕੇ, ਮੈਂ ਕਈਆਂ ਦੇ ਦੁੱਖ ਦਰਦ ਸੁਣੇ ਨੇ ਵੀ ਕਿਹੜੇ ਹੰਕਾਰਾਂ ਦੇ ਥੱਲੇ ਵਿਚਾਰੇ ਪੀੜਿਤ ਹੁੰਦੇ ਨੇ, ਕਿਹੜੇ ਲੋਭ ਦੇ ਥੱਲੇ ਆਪਣੀ ਉਮਰ ਉਹ ਖਪਾਉਂਦੇ ਨੇ, ਉਹ ਕਈ ਛੱਡ ਕੇ ਆ ਜਾਂਦੇ ਨੇ। ਮਤਲਬ ਉੱਥੇ ਵੀ ਉਹੀ ਗੱਲ ਖੜੀ ਹੈਗੀ ਹੈ, ਉੱਥੇ ਵੀ ਉਹੀ ਹੰਕਾਰ ਖੜੇ ਨੇ, ਅਜੋਕੀ ਸਿੱਖਿਆ ਦੇ ਵਿੱਚ ਵੀ ਉਹੀ ਹੰਕਾਰ, ਉਦੋਂ ਹੰਕਾਰ ਪੰਡਿਤ ਕੋਲੇ ਸੀ, ਉਸ ਵੇਲੇ ਹੁਣ ਕੁਝ ਵਿਸ਼ੇਸ਼ ਅਧਿਕਾਰੀਆਂ ਕੋਲੇ ਹੋ ਗਿਆ। ਕੀ ਸਾਡੀ ਸਿੱਖਿਆ ਨੇ ਸਾਨੂੰ ਨਿਮਰਤਾ, ਸਾਨੂੰ ਪਰਉਪਕਾਰ ਕਦੋਂ ਸਿਖਾਉਣਾ ਹੈਗਾ? ਇਹ ਅੱਜ ਵੀ ਖੜਾ ਹੈਗਾ। ਇਹ ਹੀ ਸਾਹਿਤ ਦੇ ਵਿੱਚ, ਜਿਹੜੇ ਲੋਕ ਕੁਝ ਵਿਸ਼ੇਸ਼ ਅਹੁਦਿਆਂ ਤੇ ਬੈਠ ਗਏ ਜਾਂ ਕੁਝ ਵਿਸ਼ੇਸ਼ ਥਾਵਾਂ ਤੇ ਬੈਠ ਗਏ, ਹਥਿਆਰ ਲਿਆ ਉਹਨਾਂ ਨੇ, ਉੱਥੇ ਵੀ ਉਹਨਾਂ ਦੇ ਵਿੱਚ ਉਸੇ ਤਰ੍ਹਾਂ ਦੇ ਟਿਕੜਮ ਬਾਜ਼ੀਆਂ ਵੀ ਕਿਹਨੂੰ ਅਸੀਂ ਉੱਚਾ ਚੁੱਕਣਾ ਹੈਗਾ ਇੱਕ ਆਮ ਜੀ ਕਿਤਾਬ ਨੂੰ, ਤੇ ਕਿਹਨੂੰ ਅਸੀਂ ਨੀਵਾਂ ਡਿੱਗਣਾ ਹੈਗਾ, ਜਾਂ ਕਿਹਦੀ ਅਸੀਂ ਸਾਰੀ ਉਮਰ ਦੀ ਮਿਹਨਤ ਨੂੰ ਇਗਨੋਰ ਕਰਨਾ ਹੈਗਾ, ਕਿਹੜੇ ਧੜੇ ਨੇ ਤੇ ਕਿਹੜੇ ਧੜੇ ਨੇ ਇੱਕ ਆਮ ਜੀ ਗੱਲ ਨੂੰ ਬਹੁਤ ਵੱਡਾ ਚੱਕ ਦੇਣਾ ਹੈਗਾ। ਵੀ ਇਹ ਸਾਰਾ ਕੁਝ ਚਲਾਕੀਆਂ ਤਿਕੜਮਬਾਜ਼ੀਆਂ ਇਹ ਸਾਹਿਤ ਦੇ ਵਿੱਚ ਪਈਆਂ ਨੇ, ਔਰ ਨਾਲ ਨਾਲ ਮੈਂ ਸੋਚਦਾ ਕਿ ਸਾਹਿਤ ਦੇ ਖੇਤਰ ਵਿੱਚ ਹੋ ਰਹੀਆਂ ਨੇ, ਸਿੱਖਿਆ ਦੇ ਖੇਤਰ ਵਿੱਚ ਹੋ ਰਹੀਆਂ ਨੇ, ਇਹ ਸੱਚ ਅੱਜ ਦਾ। ਤੇ ਇਹ ਹੋ ਕਿਉਂ ਰਹੀਆਂ ਨੇ? ਉਹ ਨਾਲ ਨਾਲ ਭਰਮਜਨਕ ਸਥਿਤੀਆਂ ਨੇ, ਕਿਉਂਕਿ ਮਨੁੱਖ ਖੁਦ ਆਪਣੇ ਉਸ ਭਰਮ ਦੇ ਵਿੱਚ ਹੈ, ਤੇ ਉਹ ਭਰਮ ਕ੍ਰੀਏਟ ਕਰੇਗਾ ਹੀ ਕਰੇਗਾ। ਜਿਹੜਾ ਬੰਦਾ ਖੁਦ ਕਿਸੇ ਉਹਦੀ ਚੇਤਨਾ ਉਸ ਰੂ ਪਈ ਹੋਈ ਹੈ ਉਸ ਭਰਮ ਦੇ ਚਿੱਕੜ ਵਿੱਚ, ਤੇ ਉਹਨੇ ਇਹ ਕੰਮ ਕਰਨਾ ਹੀ ਕਰਨਾ ਹੈਗਾ, ਕਿਉਂਕਿ ਜਿਹੜਾ ਬੰਦਾ ਭਰਮ ਤੋਂ ਮੁਕਤ ਆ ਉਹਨੇ ਭਰਮ ਮੁਕਤ ਕਰੇਗਾ, ਉਹ ਹਰ ਬੰਦੇ ਨੂੰ ਭਰਮ ਮੁਕਤ ਕਰੇਗਾ। ਜਿੰਨੇ ਸਾਡੇ ਵੱਡੇ ਹੁਣ ਤੱਕ ਦਰਸ਼ਨ ਸ਼ਾਸਤਰੀ ਆਏ ਨੇ ਜਾਂ ਸਾਡੇ ਸਤਿਗੁਰੂ ਆਏ ਨੇ, ਸਾਡੇ ਉੱਚੇ ਉੱਚੇ ਬੰਦੇ ਜਿਹਨਾਂ ਨੂੰ ਆਪਾਂ ਕਹੀਏ ਮਹਾ ਇਨਸਾਨ ਮਹਾ ਮਾਨਵ, ਉਹਨਾਂ ਨੇ ਦੇਖੋ ਤੁਸੀਂ ਭਰਮ ਨੂੰ ਤੋੜਨ ਵਾਸਤੇ ਉਹ ਸਾਡੇ ਸਾਹਮਣੇ ਵਿਹਾਰਕ ਤੌਰ ਤੇ ਉਵੇਂ ਵਿਚਰੇ ਨੇ, ਔਰ ਉਹਨਾਂ ਲੋਕਾਂ ਨੂੰ ਉਠਾਇਆ ਉੱਪਰ ਜਿਹੜੇ ਵਿਅਕਤੀ ਲੋਕਾਂ ਦੀ ਨਜ਼ਰ ਨੇ, ਲੋਕਾਂ ਨੇ ਕਿਸੇ ਖਾਸ ਥਾਵਾਂ ਤੇ ਡੂੰਘੇ ਖੂਹਾਂ ਦੇ ਵਿੱਚ ਸੁੱਟਣ ਵਾਸਤੇ ਉਹਨਾਂ ਨੂੰ ਜ਼ੋਰ ਲਾਇਆ ਹੋਇਆ ਸੀਗਾ, ਸਮੇਂ ਦੀ ਸਰਕਾਰਾਂ ਨੇ, ਸਮੇਂ ਦੇ ਜਿਹੜੇ ਜਾਲੀ ਤਰ੍ਹਾਂ ਦੇ ਧਰਮ ਸੀਗੇ, ਸਮੇਂ ਦੇ ਜਿਹੜੇ ਜਾਲੀ ਤਰ੍ਹਾਂ ਦੇ ਵਿਦਵਾਨ ਸੀਗੇ, ਉਹ ਆਪਣੇ ਆਪ ਨੂੰ ਉੱਚਾ ਮੰਨੀ ਜਾਂਦੇ ਸੀ, ਉਹਨਾਂ ਦੀ ਨਜ਼ਰ ਵਿੱਚ ਜੋ ਉਹਨਾਂ ਨੂੰ ਪਾਸੇ ਕਰ ਦਿੱਤਾ ਸੀ, ਉਹਨੂੰ ਧੱਕ ਦਿੱਤਾ ਸੀ ਸਮਾਜ ਤੋਂ ਪਰਲੇ ਪਾਸੇ, ਹਾਸ਼ੀਏ ਤੋਂ ਪਰੇ ਧੱਕ ਦਿੱਤਾ ਸੀ, ਤਾਂ ਉਹਨਾਂ ਨੂੰ ਉਹਨਾਂ ਨੇ ਗੱਲ ਨਾ ਲਾਇਆ। ਇਹ ਹੈ ਅਸਲ ਤੇ ਨਕਲ ਦਾ ਜਿਹੜਾ ਇੱਕ ਲਕੀਰ ਹੈਗੀ ਹੈ ਕਿ ਜਿਹੜਾ ਭਰਮ ਮੁਕਤ ਇਨਸਾਨ ਹੈ, ਸਾਡੇ ਭਰਮ ਤੋੜ ਲਾਉਂਦਾ, ਉਹ ਕਿਵੇਂ ਇਨਸਾਨ ਨੂੰ ਗੱਲ ਨਾਲ ਲਾਉਂਦਾ, ਕਿੰਨਾ ਨੂੰ ਲਾਉਂਦਾ? ਤੇ ਦੂਸਰਾ ਵਿਅਕਤੀ ਜਿਹੜਾ ਭਰਮ ਸਿਰਜਦਾ, ਉਹ ਗਿਆਨ ਦੇ ਆਸਰੇ ਵੀ ਭਰਮ ਸਿਰਜਦਾ, ਸ਼ਕਤੀ ਦੇ ਆਸਰੇ ਵੀ ਭਰਮ ਸਿਰਜਦਾ, ਉਹ ਆਪਣੀਆਂ ਕਰਾਮਾਤਾਂ ਦੇ ਆਸਰੇ ਵੀ ਕਰਾਮਾਤਾਂ ਕ੍ਰੀਏਟ ਕਰਦਾ ਹੈਗਾ, ਆਪਣੀ ਅਗਿਆਨਤਾ ਦੇ ਆਸਰੇ ਵੀ ਭਰਮ ਸਿਰਜਦਾ, ਇਹ ਨਾਲੋ ਨਾਲ ਸੋ ਚੱਲਦਾ ਰਹਿੰਦਾ ਹੈਗਾ ਜੀ।
ਠੀਕ ਹੈ ਜੀ। ਸੋ ਮੈਂ ਇੱਕ ਹੋਰ ਬਾਣੀ ਦੀ ਮੈਨੂੰ ਤੁੱਕ ਯਾਦ ਆ ਰਹੀ ਨਾਲ ਨਾਲ, ਬਾਬੇ ਪੂਰਾ ਸੰਸਾਰ ਜਿਹੜਾ ਹੈਗਾ ਮਾਇਆ ਜਿਹੜੀ ਹੈ ਸੰਚਾਲਕ ਸ਼ਕਤੀ ਹੈ ਮਾਇਆ ਕ੍ਰਿਸ਼ਨਾ। ਬਾਬੇ ਜੀ ਕਹਿੰਦੇ ਨੇ ਮਾਇਆ ਧਾਰੀ ਅਤੇ ਅੰਨਾ ਬੋਲਾ, ਮਾਇਆ ਧਾਰੀ ਅਤੀ ਅੰਨਾ ਹੋ ਜਾਂਦਾ ਬੋਲਾ ਹੋ ਜਾਂਦਾ ਹੈ, ਸ਼ਬਦ ਨਾ ਸੁਣੀ ਬਹੁ ਰੋਲ ਪਿਚੋਲਾ। ਫਿਰ ਬਾਬਾ ਕਹਿੰਦੇ ਨੇ, ਬਾਬੇ ਕਹਿੰਦੇ ਨੇ ਇਸ ਜਰ ਕਾਰਨ ਘਣੀ ਵਿਗੁੱਤੀ, ਇਹ ਜਿਹੜੀ ਜਿਹੜਾ ਜਰ ਜਿਹਨੂੰ ਇਹ ਦੌਲਤ ਹੈ ਕਿਸੇ ਵੀ ਰੂਪ ਦੀ, ਇਸ ਜਰ ਕਾਰਨ ਘਣੀ ਵਿਗੁੱਤੀ ਇਨ ਜਰ ਘਣੀ ਖਵਾਈ, ਪਾਪਾਂ ਬਾਝ ਹੋਵੇ ਨਾਹੀ ਮੋਇਆ ਸਾਧਨਾ ਚਾਹੀ। ਸੋ ਇੱਕ ਪਾਸੇ ਦੁਨੀਆਂ ਦੇ ਵਿੱਚ ਮਾਇਆ ਕੀ ਭਰਮ ਸਿਰਜਦੀ ਹੈ, ਮਾਇਆ ਧਾਰੀ ਬੰਦਾ ਕੀ ਭਰਮ ਸਿਰਜਦਾ, ਤੇ ਜਿਹੜੇ ਸਾਡੇ ਬੋਧਵਾਨ ਪੁਰਸ਼ ਨੇ ਜਿਹੜੇ ਪ੍ਰਕਾਸ਼ ਵਾਲੇ ਪੁਰਸ਼ ਨੇ ਉਹਨਾਂ ਦੀ ਨਜ਼ਰ ਚ ਕੀ ਹੈ ਇਹ ਸਾਰਾ ਕੁਛ, ਠੀਕ ਹੈ ਜੀ। ਸੋ ਕਿਵੇਂ ਭਰਮ ਤੋੜ ਰਹੇ ਨੇ, ਨਾਮ ਜਿੰਨਾ ਸੁਲਤਾਨ ਖਾਨ ਹੁੰਦੇ ਡਿੱਠੇ ਖੇ, ਸੁਲਤਾਨ ਖਾਨ ਕੋਈ ਛੋਟੀ ਗੱਲ ਨੀ ਗੀ। ਔਰ ਇਹ ਵੀ ਗੱਲ ਹੈ ਕਿ ਜੇ ਅਸੀਂ ਕਹਿ ਦਈਏ ਕਿ ਨਹੀਂ ਉਸ ਵੇਲੇ ਮੁਗਲ ਬਾਦਸ਼ਾਹ ਸੀਗੇ ਬੜੇ ਵੱਡੇ ਸੀ ਇੰਜ ਕਰਦੇ ਸੀ, ਉਹ ਕਰਦੇ ਇਹ ਵੀ ਅਸੀਂ ਭਰਮ ਸਿਰਜਦੇ ਹਾਂ, ਅਸੀਂ ਵੀ ਤਾਂ ਇੱਕ ਛੋਟੇ ਜਿਹੀ ਚੇਅਰਮੈਨੀ ਦੀ ਕੁਰਸੀ ਤੋਂ ਲੈ ਕੇ ਉੱਚੀਆਂ ਉਹਦੇ ਜਿਹੜੇ ਰਾਜਨੀਤਿਕ ਪਹੁੰਚਣ ਤੱਕ ਅਸੀਂ ਕਿੰਨੇ ਮਨੁੱਖਾਂ ਨੂੰ ਦਰੜਦੇ ਹਾਂ, ਕਿੰਨਿਆਂ ਨੂੰ ਅਸੀਂ ਆਪਣੇ ਆਪ ਨੂੰ ਸੋਚਦੇ ਹਾਂ ਕਿ ਅਸੀਂ ਕਿੱਥੇ ਹਾਂ। ਇੱਕ ਛੋਟੇ ਤੋਂ ਛੋਟਾ ਵੀ ਚੇਅਰਮੈਨ ਤਾਂ ਬਹੁਤ ਦੂਰ ਦੀ ਗੱਲ ਹੈਗੀ ਹੈ, ਜਿਹੜਾ ਆਪਣੀ ਸਰਕਾਰ ਨਾਲ ਸੰਬੰਧਿਤ ਕੋਈ ਛੋਟੇ ਤੋਂ ਛੋਟਾ ਚਿੰਨ ਵਾਲਾ ਬੰਦਾ ਹੁੰਦਾ ਹੈ, ਉਹ ਕਿੰਨੇ ਲੋਕਾਂ ਨੂੰ ਉਹ ਦਰੜਦਾ ਹੈਗਾ। ਔਰ ਉਹ ਦਰੜ ਜਿਹੜੀ ਉਹਨੂੰ ਪਤਾ ਹੀ ਨੀਗਾ ਕਿ ਸਾਡਾ ਬਾਬਾ ਕੀ ਕਹਿ ਰਿਹਾ ਹੈਗਾ, ਨਾਮ ਜਿੰਨਾ ਸੁਲਤਾਨ ਖਾਨ ਹੁੰਦੇ ਡਿੱਠੇ ਕੇ, ਨਾਨਕ ਉੱਠੀ ਚੱਲਿਆ ਸਭ ਕੂੜੇ ਟੁੱਟੇ ਨੇ, ਉਹਨੂੰ ਪਤਾ ਹੀ ਨੀਗਾ ਮੈਂ ਕੂੜ ਕਮਾ ਰਿਹਾ ਹੈਗਾ, ਜਰਾ ਵੀ ਆਪਣੇ ਵੱਲ ਧਿਆਨ ਨੀ ਦੇ ਰਿਹਾ ਭਰਮ ਦਾ, ਜਰਾ ਵੀ ਜਾਲ ਨੀ ਤੋੜ ਰਿਹਾ ਹੈਗਾ। ਸੋ ਇਹ ਮੈਂ ਸੋਚਦਾ ਕਿ ਸਾਡੇ ਜਿਹੜਾ ਸਾਹਿਤ ਹੈਗਾ, ਮੈਂ ਗੁਰਮਤਿ ਤੋਂ ਇਸ ਕਰਕੇ ਗੱਲ ਸ਼ੁਰੂ ਕੀਤੀ ਹੈ ਕਿ ਸਾਡਾ ਸਭ ਤੋਂ ਮਹੱਤਵਪੂਰਨ ਸਾਹਿਤ ਜਿਹੜਾ ਪੰਜਾਬੀ ਦਾ ਜਿਹੜਾ ਸੁਨਹਿਰੀ ਸਾਹਿਤ ਹੈ ਉਹ ਗੁਰਮਤਿ ਨੂੰ ਮੰਨਦਾ, ਮੈਂ ਸੂਫੀਆਂ ਨੂੰ ਮੰਨਦਾ, ਤੇ ਉੱਥੋਂ ਲੈ ਕੇ ਜਾਗਦੇ ਮਨੁੱਖਾਂ ਦਾ ਜਿਹੜਾ ਸਾਹਿਤ ਹੈ ਤੁਸੀਂ ਪੜ੍ਹ ਕੇ ਦੇਖੋ ਉਹਦਾ ਸੱਚ ਇਹ ਹੋਏਗਾ, ਉਹ ਲਗਾਤਾਰ ਭਰਮ ਤੋੜੇਗਾ, ਲਗਾਤਾਰ ਮਨੁੱਖ ਦੇ ਜਿਹੜੀਆਂ ਉਲਝਣਾਂ ਨੇ ਲਗਾਤਾਰ ਹਨੇਰਾ ਹੈ ਜਿਹੜਾ ਉਹਨੂੰ ਚੀਰੇਗਾ ਉਹ। ਜੀਓ ਮਾਨਸਾ ਜੀ। ਅੱਜ ਜਿਵੇਂ ਮੈਂ ਸ਼ੁਰੂ ਵਿੱਚ ਵੀ ਕਿਹਾ ਸੀ ਤੁਹਾਡੇ ਕੋਲੋਂ ਤੁਹਾਡੀਆਂ ਕੁਝ ਕਾਵਿ ਰਚਨਾਵਾਂ ਵੀ ਜ਼ਰੂਰ ਸੁਣਨੀਆਂ ਨੇ, ਕਿਉਂਕਿ ਗੱਲਬਾਤ ਵੀ ਆਪਣੇ ਆਪ ਵਿੱਚ ਮਹੱਤਵਪੂਰਨ ਹੁੰਦੀ ਹੈ। ਜਿਵੇਂ ਤੁਸੀਂ ਬਹੁਤ ਇਹ ਗਹਿਰਾ ਮਸਲਾ ਜਿਹਨੂੰ ਵਿਚਾਰ ਅਧੀਨ ਆਪਾਂ ਕੀਤਾ ਹੋਇਆ ਕਿ ਇਹ ਇਹ ਭਰਮਾਂ ਕਿਵੇਂ ਸਿਰਜਿਆ ਜਾਂਦਾ ਹੈ, ਉਸ ਭਰਮ ਦੇ ਔਰ ਜਿਹੜੇ ਲੋਕ ਜਿਹੜੇ ਹੈਗੇ ਨੇ ਜਿਹੜੇ ਐਕਸਪਲੋਇਟ ਕਰਨਾ ਚਾਹੁੰਦੇ ਨੇ ਉਹ ਆਪਣੀਆਂ ਉਹਨਾਂ ਚੀਜ਼ਾਂ ਦਾ ਆਸਰਾ ਲੈ ਕੇ, ਜਿਵੇਂ ਤੁਸੀਂ ਉਹਦਾ ਜ਼ਿਕਰ ਕੀਤਾ, ਕੋਈ ਆਪਣੀ ਧਾਰਮਿਕ ਜਿਹੜੀ ਹੈਗੀ ਹੈ ਪੱਧਤੀ ਉਹਦਾ ਉਹਦਾ ਲੈ ਕੇ, ਕੋਈ ਆਪਣੀ ਦੁਨਿਆਵੀ ਜੋ ਮਿਲੀ ਹੋਈ ਉਹਨੂੰ ਹਕੂਮਤ ਹੈ ਉਹਦਾ ਹਿੱਸਾ ਲੈ ਕੇ, ਕਿਸੇ ਨੂੰ ਮਾਇਆ ਦਾ ਭਰਮ ਹੈ, ਕਿਸੇ ਨੂੰ ਆਪਣੀ ਸੰਪਤੀ ਦਾ ਖਿਆਲ ਹੈ, ਇਹ ਸਾਰੀਆਂ ਚੀਜ਼ਾਂ ਆਪਣੇ ਆਪ ਵਿੱਚ ਇੱਕ ਭਰਮ ਵੀ ਨੇ ਔਰ ਇਸ ਭਰਮ ਦੇ ਆਸਰੇ ਮਨੁੱਖ ਜਿਹੜਾ ਆਪਣੀ ਚਲਾਕੀ ਨਾਲ ਜਾਂ ਤਿਕੜਮਬਾਜ਼ੀ ਨਾਲ ਜਿਵੇਂ ਤੁਸੀਂ ਲਫ਼ਜ਼ ਇਸਤੇਮਾਲ ਕੀਤਾ ਸੀ ਉਹ ਆਪਣੇ ਸਾਥੀਆਂ ਨੂੰ ਜਾਂ ਸਮਾਜ ਦੇ ਦੂਜੇ ਪ੍ਰਾਣੀਆਂ ਨੂੰ ਇੱਕ ਕਿਸਮ ਦਾ ਐਕਸਪਲੋਇਟ ਕਰਨ ਦਾ ਉਹ ਸਮਝਦਾ ਵੀ ਮੈਂ ਮੇਰੇ ਕੋਲ ਹੁਣ ਇਹਦਾ ਲਾਇਸੈਂਸ ਬਣਿਆ ਹੋਇਆ ਕਿਉਂਕਿ ਮੇਰੇ ਕੋਲ ਇਸ ਕਿਸਮ ਦੀ ਪੁਜ਼ੀਸ਼ਨ ਹੈ, ਮੇਰੇ ਕੋਲ ਇਸ ਕਿਸਮ ਦਾ ਅਹੁਦਾ। ਹਾਂ ਬੜੀਆਂ ਸ਼ਾਨਦਾਰ ਗੱਲਾਂ ਨੇ ਔਰ ਨਾਲ ਨਾਲ ਤੁਸੀਂ ਗੁਰਮਤ ਦੇ ਗੱਲ ਕੀਤੀ ਹੈਗੀ, ਕਈ ਵਾਰੀ ਮਨੁੱਖ ਜਿਹੜਾ ਆਪਣੇ ਆਪ ਨੂੰ ਇੰਨਾ ਵੱਡਾ ਸਮਝਦਾ ਉਹਦੀ ਅਸਲੀ ਐਗਜ਼ਿਸਟੈਂਸ ਇੱਕ ਕੀੜੇ ਵਰਗੀ ਵੀ ਨਹੀਂ ਹੈਗੀ ਔਰ ਉਹ ਸਮਝ ਆਪਣੇ ਆਪ ਨੂੰ ਕੀ ਰਿਹਾ। ਸੋ ਜਿਹੜੇ ਸਾਡੇ ਸਤਿਪੁਰਸ਼ ਨੇ ਜਾਂ ਸਾਡੇ ਮਹਾ ਕਵਾਂਗਾ ਜਿਹੜੇ ਧਰਮ ਦੇ ਸਾਡੇ ਅਨਿਆਈ ਰਹੇ ਨੇ ਜਿਨ੍ਹਾਂ ਵਿੱਚੋਂ ਗੁਰਮਤਿ ਦੇ ਵਿੱਚ ਗੁਰੂ ਸਾਹਿਬਾਨ ਦੀ ਨਜ਼ਰ ਦੇ ਵਿੱਚ ਔਰ ਉਹਨਾਂ ਦਾ ਜਿਹੜਾ ਪਰਸਪੈਕਟਿਵ ਸੀ ਉਹ ਵੀ ਬ੍ਰਹਿਮੰਡੀ ਸੀ, ਉਹ ਕਿਸੇ ਇੱਕ ਛੋਟੀ ਗੱਲ ਵਾਸਤੇ ਨਹੀਂ ਸੀ, ਉਹ ਤਾਂ ਸਾਰੇ ਮਨੁੱਖਾਂ ਨੂੰ ਸਾਰੀ ਮਨੁੱਖ ਜਾਤੀ ਨੂੰ ਹੀ ਐਡਰੈਸ ਕਰਦੇ ਸੀਗੇ ਔਰ ਇਹੀ ਉਹਨਾਂ ਦੀ ਖੂਬਸੂਰਤੀ ਹੈ ਕਿ ਉਹ ਕਿਸੇ ਇੱਕ ਪਰਟੀਕੁਲਰ ਧਰਮ ਦੀ ਗੱਲ ਨਹੀਂ ਸੀ ਕਰਦੇ, ਉਹ ਤਾਂ ਮਨੁੱਖੀ ਧਰਮ ਦੀ ਗੱਲ ਕੀਤੀ ਜਾ ਰਹੀ ਹੈ ਜੀ। ਵਿਚਾਰ ਵੀ ਸੁਣਾਂਗੇ ਤੁਹਾਡੇ ਕੋਲੋਂ ਔਰ ਤੁਹਾਡੀਆਂ ਰਚਨਾਵਾਂ ਵੀ ਨਾਲ ਨਾਲ ਸੁਣਾਂਗੇ, ਜਿੱਥੇ ਵੀ ਤੁਹਾਨੂੰ ਮੌਕਾ ਬਣੇ ਤੁਸੀਂ ਸੁਣਾ ਸਕਦੇ ਹੋ ਜੀ। ਹਾਂਜੀ ਮੈਂ ਸੋਚਦਾ ਕਿ ਆਪਾਂ
रचना शुरू कर देवा मैं। जिहड़ी मैं जिहड़ी गल चल रही है वो एक संवाद बाबा फरीद नाल, क्योंकि मैनू बड़े प्यारे लगदे ने बाबा फरीद दी धरती सानू कहा जांदा बाबा फरीदकोट नू कि उन्हां दी इत्थे वरसाई हुई धरती है। मैं सोचदा कि उन्हां दे नाल संवाद जिहड़ा भरमां नू थोड़ा तोड़ेगा, उन्हां दे सलोकां नू जिहड़े सलोक पढ़े ने श्रोतियां ने दोस्तां ने लगभग सब ने ही पढ़े ने, क्योंकि इन्ने इन्ने हरमन प्यारे होए ने सलोक उन्हां दे कंधां ते लिखे जांदे ने स्कूलां दे विच कॉलेजां विच यूनिवर्सिटियां दे विच ते साडे तां फरीदकोट हर कंध ते लिखे होए ने जी, मेले लगदे ने। मैं फिर उस उदो मैं जो वेख्या कि इत्थे जिहड़े भरम पाए ने भरमजनक स्थितियां किथे ने उन्हां दे नाल भी थोड़ी जिही गल हो जाए। मैं संवाद पेश करदा जी कविता च जी इरशाद जी। बाबा फरीद दा श्लोक है जी, जा तो खट्टन वेल ता तू रत्ता दुनी स्यों। उथों गल शुरू हुंदी है जो बंदा जो खटना हुंदा कुछ उन्हें कर्म चंगे करने हुंदे ने अमल करने हुंदे ने उस वेले किथे रत्ता। सो उथों शुरू हुंदा जी, जद खट्टन का वेल सी अस कुछ ना खटिया, उदड़ी गए गलोटड़े धागा ना वटिया, छप्पड़ कंडे बैठिया नू मत की आउंदी। बाबा फरीद दा श्लोक है जी, सोई सरवर ढूंढ लो जिथों लभी वत, छप्पड़ ढूंढो क्या होवे चिक्कड़ डूबे हथ। ओ सरोवर लभ ला कहिंदे, क्यों छप्पड़ा ते तुरिया फिरदा हैगा। सो मेरा है संवाद डायलॉग है जी, छप्पड़ कंडे बैठिया नू मत की आउंदी, जिंदन मानी किस तरह सरवर विच नहाउंदी, उमरा दी सर जमी ते असी किकरां लाइया, दाखां वर्गी रूह दे गल फाइया पाइया, सब कुछ तेथों मंगिया बंदगी ना मंगी। मान साहब मैं जो भी देखदा है ना नेड़े होके आपां थोड़ी तीखण दृष्टि नाल देखदे आ, लोग होर दृष्टि नाल जांदे ने दरगाहां ते, तां मैं देखदा हुंदा कि लोग की मंगण जांदे आ और किवें लिफाफे भरे हुंदे ने प्रसाद दे, ते उहदे कोलों मैं तां सोचिया कि बाबा फरीद नूं तां चंगा नौकरी ते लाया होया इन्हां ने, कोई आपदे मुंडे दा विआह मंगी जांदा है, कोई मुंडा मंगी जांदा है, कोई इह कही जांदा मेरे 100% नंबर आ जाना। मतलब बाबा फरीद की कह रहा है, उस शेख फरीदा खैर दी जय बंदगी, गल इन्नी की है वो बंदगी मंग रहा है। सो मेरा सब कुछ तो इथों मंगिया बंदगी ना मंगी, ये डायलॉग जी। शोहरत दी सरीब ते उमरा टंगी, कोठे उच्चे करदिया साडे दिन बीते, पत्थर चिणदिया कूड़ दे कई सौदे कीते। बड़ा फरीदा ए विश गंदलां भरिया खंड लबाड़। मैं इन बड़ा ही हैरानी हुंदी सी जिहड़े तुसीं दार्शनिक दृष्टि तो आपां अज गल कर रहे हैं वी यार बंदा ओ कह रहे हैं विश गंदलां ने खंड नाल लिबड़ियां होईयां ने दुनिया दीयां जिन्नियां दातां ने तुसीं मंग रहे हो भाल रहे हो जिन्हां पिछे तुसीं अपने आप नूं शोर सूलियां ते टंगी जांदे हो अपनी सारी एनर्जी शक्ति उमर उन्हां आसरे लाई जांदे हो जिहड़ी मिर्ग तृष्णा आसरे ते ओह कहिंदे विश गंदलां ने ਅਸੀਂ ਵਿਸ਼ ਗੰਦਲਾ ਮੰਗਣ ਵਾਸਤੇ ਕਿਤੇ ਉਹਦੇ ਬਦਾਨਾ ਚੜਾਈ ਜਾਂਦੇ ਹਾਂ ਕਿਤੇ ਤੇਲ ਲੈ ਕੇ ਆਈ ਜਾਂਦੇ ਹਾਂ। ਸੋ ਇਹ ਅਗਲਾ ਜਿਹੜਾ ਸਟੈਂਜਾ ਹੈ ਜੀ, ਵਿਸ਼ ਗੰਦਲਾਂ ਦੇ ਖਾਣ ਨੂੰ ਜਦ ਮਨ ਲਲਚਾਇਆ ਆ ਤੇਰੀ ਦਰਗਾਹ ਤੇ ਕੁਝ ਧਨ ਚੜਾਇਆ। ਬੰਦੇ ਦੀ ਚਲਾਕੀ ਦੇਖੋ ਤੁਸੀਂ, ਵਿਸ਼ ਗੰਦਲਾਂ ਦੇ ਖਾਣ ਨੂੰ ਜਦ ਮਨ ਲਲਚਾਇਆ ਆ ਤੇਰੀ ਦਰਗਾਹ ਤੇ ਕੁਝ ਧਨ ਚੜਾਇਆ, ਦਿਲਾਂ ਚ ਖਾਤੇ ਖੋਲ ਕੇ ਕਈ ਵਹੀਆਂ ਲਾਈਆਂ, ਪੱਲੇ ਸਾਡੇ ਰਹਿ ਗਈਆਂ ਬਸ ਬੇਵਸਾਈਆਂ, ਗਲੀਏ ਚਿੱਕੜ ਵੇਖ ਕੇ ਅਸੀਂ ਚਿੱਤ ਦਿਲਾਇਆ, ਰਹੇ ਬਚਾਉਂਦੇ ਕੰਬਲੀ ਜੋਬਨ ਕੁਮਲਾਇਆ, ਸੀਨੇ ਉੱਤੇ ਧਰ ਲਈਆਂ ਲੋਭਾਂ ਦੀਆਂ ਪੰਡਾਂ, ਪਿਆਰ ਡੋਰ ਵਿੱਚ ਪਾ ਲਈਆਂ ਕਈ ਕੱਚੀਆਂ ਗੰਢਾਂ, ਨਾ ਵਸਲਾ ਨਾ ਡਿਰਹੜਾ ਸਾਡੇ ਹਿੱਸੇ ਆਇਆ, ਕੱਪੜਿਆਂ ਤੱਕ ਰਹਿ ਗਿਆ ਇਹ ਪ੍ਰੇਮ ਪਰਾਇਆ। ਬੰਦੇ ਦਾ ਪ੍ਰੇਮ ਵੀ ਬੜਾ ਭਰਮ ਵਾਲਾ ਪ੍ਰੇਮ ਹੈ ਜੀ, ਤੁਸੀਂ ਦੇਖੋਗੇ ਕੱਪੜੇ ਵੇਖ ਕੇ ਪ੍ਰੇਮ ਕਰਨਾ, ਕੋਠੇ ਵੇਖ ਕੇ ਪ੍ਰੇਮ ਕਰਨਾ, ਅਹੁਦਾ ਵੇਖ ਕੇ ਪ੍ਰੇਮ ਕਰਨਾ। ਸੋ ਨਾ ਮਸਲਾ ਨਾ ਬਿਰਹਰਾ ਸਾਡੇ ਹਿੱਸੇ ਆਇਆ, ਕੱਪੜਿਆਂ ਤੱਕ ਰਹਿ ਗਿਆ ਇਹ ਪ੍ਰੇਮ ਪਰਾਇਆ, ਉਹ ਜਦੋਂ ਕਥੂਰੀ ਵੰਡੀ ਅਸੀਂ ਰਹਿ ਗਏ ਸੁੱਤੇ, ਰਾਤ ਕਥੂਰੀ ਵੰਡੀ ਆ ਸੁੱਤਿਆਂ ਮਿਲੈ ਨਾ ਪਾਓ ਉਹ ਹੈ ਨਾ ਜੀ। ਸੋ ਜਦੋਂ ਕਥੂਰੀ ਵੰਡੀ ਤਾਂ ਅਸੀਂ ਰਹਿ ਕੇ ਸੁੱਤੇ, ਫਿਰ ਮੱਥੇ ਰਗੜਨ ਲੱਗ ਪਏ ਜਾਂ ਪੱਥਰਾਂ ਉੱਤੇ। ਕੁਮਾਰ ਸਾਹਿਬ ਤੁਸੀਂ ਬੜਾ ਹੀ ਕਮਾਲ ਦਾ ਸਲੋਕ ਵੀ ਹੈ ਤੇ ਨਾਲ ਤਸਵੀਰ ਵੀ ਦੇਖੀ ਹੋਣੀ ਹੈ
ਤਾਗਾ ਕਰੰਗ ਢੰਡੋਲਿਆ ਸਗਲਾ ਖਾਇਆ ਮਾਸ ਇਹ ਦੋਏ ਨੈਣਾ ਮਤ ਛੋਰ ਫਿਰ ਦੇਖਣ ਕੀ ਆਸ। ਜੀ ਜੀ ਇਹ ਸਭ ਨੇ ਲਗਭਗ ਸੁਣਿਆ ਔਰ ਸਾਡੇ ਨੌਵੀਂ ਦਸਵੀਂ ਚ ਵੀ ਆ ਜਾਂਦੇ ਨੇ ਬੱਚਿਆਂ ਕੋਲ ਤੇ ਬੜੇ ਸਰਲ ਜਿਹੇ ਅਰਥ ਕੀਤੇ ਜਾਂਦੇ ਨੇ ਵੀ ਬਾਬਾ ਫਰੀਦ ਬੜਾ ਬੁੱਢਾ ਹੋਇਆ ਤੇ ਉਹਨੂੰ ਹੱਡਾਂ ਦੀ ਮੁੱਠ ਬਣਿਆ ਬੈਠਾ ਸੀ ਤੇ ਉਤੋਂ ਕਾਂ ਆ ਕੇ ਠੂੰਗੇ ਮਾਰਨ ਲੱਗ ਗਿਆ ਤੇ ਬਾਬਾ ਫਰੀਦ ਫਿਰ ਉਹਨੂੰ ਮਿਹਨਤ ਕਰਦੇ ਆ ਭਾਈ ਮੇਰਾ ਯਾਰ ਅੱਖਾਂ ਨਾ ਕਿਤੇ ਤੂੰ ਮੇਰੇ ਹੋਰ ਤਾਂ ਭਾਵੇਂ ਸਾਰਾ ਸਰੀਰ ਖਾ ਲਾ ਤੂੰ ਠੂੰਗੇ ਮਾਰੀ ਜਾ ਹੈ। ਮੈਨੂੰ ਬੜੀ ਹਲਕੀ ਵਿਆਖਿਆ ਲੱਗੀ ਔਰ ਹਲਕੀ ਤਸਵੀਰ ਲੱਗੀ ਜਿਹੜੇ ਲੋਕਾਂ ਨੇ ਉਹ ਤਸਵੀਰ ਬਣਾਈ ਹੈ ਔਰ ਈਵਨ ਕਿ ਵਿਆਖਿਆ ਇਕੱਲੇ ਟੀਚਰ ਨੀ ਇੰਜ ਕਰਦੇ ਗੇ ਰਾਗੀ ਮੈਂ ਕੈਸਟਾਂ ਦੱਸ ਦਿੰਦਾ ਤੁਹਾਨੂੰ ਉਹਦੇ ਚ ਮਤਲਬ ਵਿਆਖਿਆ ਕੀਤੀ ਹੋਈ ਹੈ ਰਾਗੀ ਕਹਿ ਰਿਹਾ ਹੈਗਾ ਕਿ ਬਾਬਾ ਫਰੀਦ ਦੇ ਉੱਤੇ ਕਾਂ ਬੈਠੇ ਨੇ ਕਹਿ ਰਿਹਾ ਹੇ ਕਾਗੋ ਇੰਜ ਨਾ ਕਰੋ ਮਾੜਾ ਉਵੇਂ ਬੋਲ ਰਿਹਾ ਉਹ ਵੀ ਪਤਾ ਨੀ ਬਾਬਾ ਫਰੀਦ ਕਿੰਨਾ ਕੁ ਦੁਖੀ ਹੋ ਕੇ ਬੋਲਦਾ ਹੋਏਗਾ। ਸੋ ਕਿੱਡੇ ਅਸੀਂ ਭਰਮ ਫੈਲਾਈ ਜਾਂਦੇ ਹਾਂ ਮਹਾਰਾਜ ਵਿਆਖਿਆ ਦੇ ਵਿੱਚ ਸਿੱਖਿਆ ਦੇ ਵਿੱਚ ਸਾਡੇ ਰਾਗੀ ਢਾਡੀ। ਸੋ ਮੇਰਾ ਇਹ ਜੀ ਬਈ ਅਸਲ ਵਿੱਚ ਕਿੱਥੇ ਖੜੀ ਹੈ ਗੱਲ ਸਾਹਿਤ ਇੰਨਾ ਸਸਤਾ ਨੀ ਹੁੰਦਾ ਗਾ ਸਾਹਿਤ ਇੰਨਾ ਪੇਤਲਾ ਨੀ ਹੁੰਦਾ ਗਾ ਜਿਹੜੇ ਕੋਡ ਹੁੰਦੇ ਨੇ ਸਾਹਿਤ ਦੇ ਅਲੰਕਾਰ ਹੁੰਦੇ ਨੇ ਚਿੰਨ ਹੁੰਦੇ ਨੇ ਇਹ ਵੱਡੇ ਬੰਦੇ ਵੱਡੇ ਪੁਰਸ਼ ਜਿਹੜੇ ਇੰਨੇ ਛੋਟੇ ਚਿੰਨ ਹੁੰਦੇ ਨਹੀਂ ਹੁੰਦੇ ਗੇ ਕਿ ਤੁਸੀਂ ਉਂਝ ਹੀ ਵਿਆਖਿਆ ਕਰੀ ਜਾਓ ਇਹਨਾਂ ਦੀ ਬੜੇ ਗਹਿਰੇ ਦੀ ਗੱਲ ਹੁੰਦੀ ਹੈ। ਸੋ ਉਹ ਹੈ ਜੀ ਨਿੱਤ ਦਿਹਾੜੇ ਚੁੰਡਿਆ ਸਾਨੂੰ ਅੰਦਰੋਂ ਕਾਗਾ ਅੰਦਰਲੇ ਕਾਗਾ ਦੀ ਗੱਲ ਹੋ ਰਹੀ ਹੈ ਬਾਬਾ ਫਰੀਦ ਕਰ ਰਹੇ ਨੇ ਕਿਹੜੇ ਕਿਹੜੇ ਔਰ ਬੁੱਢਿਆਂ ਨੂੰ ਨਹੀਂ ਚੁੰਡਦੇ ਗੇ ਜਨਮ ਤੋਂ ਸਾਨੂੰ ਚੁੰਡਣ ਲੱਗ ਪੈਂਦੇ ਨੇ ਜੇ ਅਸੀਂ ਅਵੇਅਰ ਨਾ ਹੋਈਏ ਜੇ ਅਸੀਂ ਜਾਗਦੇ ਨਾ ਹੋਈਏ ਜੇ ਅਸੀਂ ਸੱਚ ਨਾਲ ਨਾ ਜੁੜੇ ਹੋਈਏ। ਸੋ ਨਿੱਤ ਦਿਹਾੜੇ ਚੁੰਡਿਆ ਸਾਨੂੰ ਅੰਦਰੋਂ ਕਾਗਾ ਅਸੀਂ ਰਹਿ ਗਏ ਮੱਥੇ ਟੇਕਦੇ ਨਾ ਆਈਆਂ ਜਾਗਾ ਬੁਰਾ ਚਿਤਵਦਿਆਂ ਕਿੰਨੇ ਹੀ ਅਸਾਂ ਰੋਗ ਸਹੇੜੇ ਫਰੀਦਾ ਬੁਰੇ ਦਾ ਭਲਾ ਕਰਨ ਵਾਲੀ ਗੱਲ ਦੇ ਨਾਲ ਸੰਵਾਦ ਹੈ ਜੀ ਬੁਰਾ ਚਿਤਵਦਿਆਂ ਕਿੰਨੇ ਹੀ ਅਸਾਂ ਰੋਗ ਸਹੇੜੇ ਦੇਹੀ ਅੰਦਰ ਪਾ ਲਏ ਦੋਜਖ ਜਿਹੇ ਝੇੜੇ ਨਰਕ ਪੈਦਾ ਕਰ ਲਿਆ ਦੇਹਾਂ ਦੇ ਅੰਦਰ। ਔਰ ਇਹ ਗੱਲ ਮਾਨ ਸਾਹਿਬ ਵਿਗਿਆਨਕ ਤੌਰ ਤੇ ਸੱਚ ਹੈ। ਅੱਜ ਫਰਾਂਸ ਦੇ ਵੱਡੇ ਚਿੰਤਕ ਮੈਨੂੰ ਨਾਮ ਯਾਦ ਆ ਰਿਹਾ ਇੱਕ ਉਹ ਕੀ ਕਹਿ ਰਹੇ ਨੇ ਕਿ ਮਨੁੱਖ ਇੱਕ ਯੁੱਧ ਬਣ ਗਿਆ ਮਨੁੱਖ ਦਾ ਸਰੀਰ ਇੱਕ ਯੁੱਧ ਦਾ ਮੈਦਾਨ ਬਣ ਗਿਆ ਜਿਹਦੇ ਵਿੱਚ ਨਿਰੰਤਰ ਲੜਦਾ ਉਹ। ਔਰ ਮੈਂ ਤਾਂ ਹੋਰ ਉਸ ਤੋਂ ਬਾਅਦ ਚਿੰਤਨ ਇਹ ਕੀਤਾ ਸੀ ਮਾਨ ਸਾਹਿਬ ਕਿ ਜਿਹੜੀਆਂ ਕੈਂਸਰ ਵਰਗੀਆਂ ਬਿਮਾਰੀਆਂ ਨੇ ਜਾਂ ਜਿਹੜੀਆਂ ਬਿਮਾਰੀਆਂ ਸੋਚੀ ਨਹੀਂ ਹੋ ਰਹੀਆਂ ਨੇ ਮੇਰੇ ਦਰਸ਼ਕ ਸੁਣ ਰਹੇ ਨੇ ਉਹ ਕਿੱਥੋਂ ਕਿਹੜੇ ਤਣਾਅ ਚੋਂ ਉਪਜੀਆਂ ਨੇ ਜਿਹੜੇ ਰੋਗਾਂ ਦਾ ਅਸੀਂ ਨਾ ਹੀ ਨੀ ਸੁਣਿਆ ਸੀ ਕਿਤੇ ਉਹ ਨਵੇਂ ਨਵੀਆਂ ਆ ਰਹੀਆਂ ਨੇ ਇੰਨੀਆਂ ਪੱਧਤੀਆਂ ਆ ਰਹੀਆਂ ਨੇ ਇਲਾਜ ਦੀਆਂ ਕਿ ਬੰਦਾ ਸੋਤੀ ਨੀ ਆ ਰਿਹਾ ਕਿਸੇ ਪੱਧਤੀ ਤੋਂ ਵੱਧਦਾ ਹੀ ਜਾ ਰਿਹਾ ਹੈਗਾ ਉਹਦਾ ਰੋਗ ਉਹਦਾ ਨਿਰੰਤਰ ਉਹਦਾ ਜਿਹੜਾ ਸੰਸਾਰ ਹੈਗਾ ਭਰਮ ਸੰਸਾਰ ਉਹ ਕਿੱਥੇ ਖੜੇਗਾ ਜਾ ਕੇ। ਸੋ ਇੱਕ ਨਰਕ ਇੱਕ ਲਗਾ ਲੜਾਈਆਂ ਸਾਡੇ ਅੰਦਰ ਜਿਹਨੂੰ ਕਹਿੰਦੇ ਹੈ ਵੀ ਬੰਦਾ ਇੱਕ ਪਾਸੇ ਇਹੋ ਜਿਹਾ ਇਹੋ ਜਿਹੀ ਸਮਝ ਲਓ ਵੀ ਗੱਡੀ ਬਣ ਗਿਆ ਜਿਹਦੇ ਜਿਹਨੂੰ ਕਈ ਬੈਲ ਜੁੱਤੇ ਹੋਏ ਨੇ ਪੰਜ ਸੱਤ ਬੈਲ ਨੇ ਇੱਕ ਸੱਜੇ ਪਾਸੇ ਖਿੱਚਦਾ ਇੱਕ ਖੱਬੇ ਪਾਸੇ ਇੱਕ ਗਾਂਹ ਨੂੰ ਇੱਕ ਪਛਾਣ ਨੂੰ ਹੈ ਜੀ ਉਹ ਲੜਾਈਆਂ ਬੜੀਆਂ ਭੈੜੀਆਂ ਨੇ। ਸੋ ਫਿਰ ਮੈਂ ਕਵਿਤਾ ਪੂਰੀ ਕਰ ਰਿਹਾ ਜੀ ਨਾਲ ਨਾਲ ਗੱਲਾਂ ਕਰੀ ਜਾਂਦਾ ਬੁਰਾ ਚਿਤਵਦਿਆਂ ਕਿੰਨੇ ਹੀ ਅਸਾਂ ਰੋਗ ਸਹੇੜੇ ਦੇਹੀ ਅੰਦਰ ਪਾ ਲਏ ਦੋਜਖ ਜਿਹੇ ਝੇੜੇ ਵਹਿਣ ਰਿਹਾ ਮੂੰਹ ਜ਼ੋਰ ਸਦਾ ਹੀ ਕੰਧੀ ਢਾਹੀ ਗੱਲ ਆਪਣੇ ਵਿੱਚ ਪਾ ਲਈ ਲੇਖੇ ਦੀ ਫਾਹੀ ਟੋਏ ਟਿੱਬੇ ਮਨਾ ਦੇ ਫਿਰ ਇਉਂ ਚਮਕਾਏ ਬਾਬਾ ਫਰੀਦ ਕਹਿੰਦੇ ਨਾ ਟੋਏ ਫਰੀਦਾ ਮਨ ਮੈਦਾਨ ਕਰ ਟੋਏ ਟਿੱਬੇ ਲਾਹੇ ਮਨ ਨੂੰ ਮੈਦਾਨ ਕਰਨਾ ਸੀ ਨਾ ਅਸੀਂ ਪਰ ਇੱਥੇ ਟੋਏ ਟਿੱਬੇ ਮਨਾ ਦੇ ਫਿਰ ਇਉਂ ਚਮਕਾਏ ਕੇ ਲੱਗ ਛਲਾਵਿਆਂ ਤੇਰੇ ਮੇਲੇ ਲਾਏ। ਹੁਣ ਛਲਾਵਿਆਂ ਦੀ ਗੱਲ ਮਾਨ ਸਾਹਿਬ ਜੇ ਕਿਤੇ ਕਰਨੀ ਹੋਵੇ ਮੈਂ ਬਾਅਦ ਚ ਕਰਾਂਗਾ ਜਿਹੜੇ ਫਰਾਂਸ ਦੇ ਚਿੰਤਕ ਨੇ ਯਾ ਬੌਦਰੀ ਲਾਰਦ ਵਗੈਰਾ ਤੋਂ ਲੈ ਕੇ ਕਿਹੜੇ ਤਰ੍ਹਾਂ ਦੇ ਛਲਾਵੇ ਨੇ ਬੰਦੇ ਨੂੰ ਭਰਮ ਦੇ ਔਰ ਛਲਾਵੇ ਹੀ ਇਕੱਲੀਆਂ ਚੀਜ਼ਾਂ ਤੋਂ ਬਾਅਦ ਚੀਜ਼ਾਂ ਦੀਆਂ ਤਸਵੀਰਾਂ ਕਿਵੇਂ ਬੰਦੇ ਨੂੰ ਭਰਮ ਦੀਆਂ ਨੇ ਤਸਵੀਰਾਂ ਤੋਂ ਵੀ ਅੱਗੇ ਜਾ ਕੇ ਟੀਵੀ ਚ ਅਸੀਂ ਫੋਟੋ ਦੇਖ ਕੇ ਭਰਮ ਦੇ ਰਹਿੰਦੇ ਹਾਂ ਤੇ ਸ਼ਕਤੀ ਸਾਰੀ ਉਹਨਾਂ ਦੇ ਆਸਰੇ ਤੇ ਤੰਗ ਦਿੰਦੇ ਹਾਂ ਬੰਦੇ ਦੀ ਉਮਰ ਹੀ ਟੰਗੀ ਜਾਂਦੀ ਹੈ। ਸੋ ਉਹ ਵੀ ਬੜੀਆਂ ਉੱਤਰ ਜਿਹੜੇ ਪੋਸਟ ਮਾਡਰਨਿਜ਼ਮ ਦੇ ਚਿੰਤਕ ਹੋਏ ਨੇ ਉੱਤਰਾਧੁਨਿਕ ਚਿੰਤਕ ਨੇ ਉਹਨਾਂ ਨੇ ਬੜੇ ਵਿਸਥਾਰ ਦੇ ਨਾਲ ਗੱਲਾਂ ਕੀਤੀਆਂ ਨੇ ਤੇ ਨਾਲ ਨਾਲ ਮੈਂ ਸੋਚਦਾ ਹੁੰਦਾ ਕਿ ਸਾਡੇ ਨਾਲ ਜਦੋਂ ਮੈਂ ਕਿਤੇ ਇਸ ਤਰ੍ਹਾਂ ਦੀ ਗੱਲ ਪੜ੍ਹਦੀ ਹੈ ਨਾ ਜੀ ਨਵੀਂ ਗੱਲ ਆਪਾਂ ਤੇ ਨਾਲ ਸਾਡੇ ਜਿਹੜੇ ਬੋਧਵਾਨ ਪੁਰਸ਼ ਨੇ ਹੁਣ ਜਦੋਂ ਮੈਂ ਇਹ ਯਾ ਬੌਦਰੀ ਲਾਰ ਦੀ ਗੱਲ ਛਲਾਵਿਆਂ ਬਾਰੇ ਪੜ੍ਹੀ ਵੀ ਛਲਾਵੇ ਦਾ ਸੰਸਾਰ ਕੀ ਹੈਗਾ ਅੱਜ ਦਾ ਯੁੱਗ ਵਿੱਚ ਬੰਦਾ ਕਿਵੇਂ ਛਲਾਵਾ ਕਰਦਾ ਹੈਗਾ ਮਤਲਬ ਛਲਾਵਿਆਂ ਪਿੱਛੇ ਘੁੰਮਦਾ ਤੇ ਮੈਨੂੰ ਨਾਲ ਦੀ ਨਾਲ ਹੀ ਭਗਤ ਗੁਰੂ ਰਵਿਦਾਸ ਹੋਰਾਂ ਦੀ ਉਹ ਗੱਲ ਯਾਦ ਆ ਗਿਆ ਨਾਲ ਨਾਲ ਸ਼ਬਦ ਕਿ ਮਾਟੀ ਕਾ ਪੁੱਤਰਾ ਕੈਸੇ ਨਚਤ ਹੈ ਦੇਖੇ ਦੇਖੇ ਸੁਣੇ ਬੋਲੇ ਦੌਰਿਓ ਫਿਰਤ ਹੈ
ਜਬ ਕਿਛ ਪਾਵੇ ਗਰਭ ਕਰਤ ਹੈ, ਮਾਇਆ ਗਈ ਤਬ ਰੋਵਨ ਲਗਤ ਹੈ। ਮੈਂ ਕਿਹਾ ਯਾਰ ਕਮਾਲ ਹੈ, ਉਹ ਵੀ ਉੱਥੇ ਗੱਲ ਉੱਥੋਂ ਹੋ ਰਹੀ ਹੈ। ਬੇਸ਼ੱਕ ਚਲੋ ਵਿਕਾਸ ਹੋਇਆ ਗੱਲ ਦਾ, ਫਿਰ ਜਦੋਂ ਮੈਂ ਨਿੱਛੇ ਤੇ ਕੰਮ ਕੀਤਾ ਵੀ ਇੱਕ ਉਹ ਕਹਿੰਦਾ ਬਾਉਣਾ ਮਨੁੱਖ ਨੱਚਦਾ ਵੀ ਮਾੜੀ ਜੀ ਖੁਸ਼ੀ ਮਿਲ ਜੇ ਤਾਂ ਐਂ ਟਪੂਸੀਆਂ ਮਾਰਦਾ, ਮਾੜਾ ਜਾ ਦੁੱਖ ਹੋ ਜਾਵੇ ਸਿਰ ਸੁੱਟ ਕੇ ਬੈਠ ਜਾਂਦਾ। ਇਹਨਾਂ ਦੇ ਖੁਸ਼ੀਆਂ ਵੀ ਬੜੀਆਂ ਛੋਟੀਆਂ ਨੇ ਮਨੁੱਖ ਦੀਆਂ ਤੇ ਦੁੱਖ ਵੀ ਬੜੇ ਛੋਟੇ ਨੇ, ਬੜੀ ਛੇਤੀ ਡੋਲਦਾ, ਬੜੀ ਛੇਤੀ ਟਪੂਸੀਆਂ ਮਾਰਦਾ ਹੈਗਾ। ਤੇ ਉਦੋਂ ਵੀ ਮੈਨੂੰ ਲੱਗਿਆ, ਮੈਂ ਕਿਹਾ ਯਾਰ ਗੁਰੂ ਰਵਿਦਾਸ ਉਸੇ ਬੰਦੀ ਤਾਂ ਗੱਲ ਕਰ ਗਏ ਨੇ, ਜਾਂ ਪਿਛ ਪਾਵੇ ਗਰਭ ਕਰਤ ਹੈ, ਮਾਇਆ ਗਈ ਤਾਂ ਬਰੋਵਨ ਲਗਤ ਹੈ, ਮਾਇਆ ਮਾਟੀ ਕਾ ਪੁੱਤਰਾ ਕੈਸੇ ਨਚਤ ਹੈ। ਸੋ ਇਹਨਾਂ ਨੂੰ ਜੇ ਅਸੀਂ ਪੂਰਬੀ ਜਿਹੜਾ ਹੈ ਨਾ, ਜਿਹੜਾ ਭਰਮਾਂ ਨੂੰ ਤੋੜਨ ਵਾਲੀ ਵਿਦਿਆ ਹੈ ਜਾਂ ਗਿਆਨ ਹੈ, ਉਹਨੂੰ ਤੁਸੀਂ ਦੇਖੋਗੇ ਕਿ ਜਿਹੜੇ ਪੱਛਮ ਦੇ ਕੁਝ ਪ੍ਰਕਾਸ਼ਮਾਨ ਬੁੱਧੀ ਵਾਲੇ ਲੋਕ ਹੋਏ ਨੇ, ਤੁਸੀਂ ਉਹਨਾਂ ਨੂੰ ਦੇਖੋਗੇ ਤਾਂ ਗੱਲ ਇੱਕ ਹੀ ਹੈ, ਚਾਹੇ ਉਹ ਨਵੀਂ ਗੱਲ ਹੋ ਰਹੀ ਹੈ ਚਾਹੇ ਪੁਰਾਣੀ ਹੈ। ਮੈਂ ਵੀ ਸ਼ਬਦ ਪੜਿਆ ਸੀ ਛਾਪਨ ਹਾਵਰ ਦਾ, ਕਹਿੰਦੇ ਹਰ ਯੁੱਗ ਦੇ ਸਿਆਣੇ ਇੱਕੋ ਜਿਹੇ ਹੁੰਦੇ ਨੇ ਤੇ ਹਰ ਯੁੱਗ ਦੇ ਮੂਰਖ ਵੀ ਇੱਕੋ ਜਿਹੇ ਹੁੰਦੇ ਨੇ, ਹੈਂਜੀ ਬੜਾ ਫਰਕ ਨੀ ਹੁੰਦਾ ਹੈਗਾ। ਤੇ ਮਾਨ ਸਾਹਿਬ ਕਵਿਤਾ ਪੂਰੀ ਕਰਦੇ, ਮੈਂ ਗੱਲਾਂ ਜ਼ਿਆਦਾ ਹੋ ਰਹੀਆਂ ਨੇ। ਬਿਲਕੁਲ ਜੀ ਬਿਲਕੁਲ, ਹਾਂਜੀ ਮੈਂ ਇਹਨੂੰ ਬਸ ਥੋੜੇ ਜਿਹੇ ਫਸਕੰਜੇ ਰਹਿ ਗਏ। ਟੋਏ ਟਿੱਬੇ ਮਨਾ ਦੇ ਫਿਰ ਇਉਂ ਚਮਕਾਏ, ਪਿੱਛੇ ਲਾਗੇ ਛਲਾਵਿਆਂ ਤੇਰੇ ਮੇਲੇ ਲਾਏ, ਦਿਲ ਦਾ ਅੰਧ ਛਪਾਉਣ ਲਈ ਅਸੀਂ ਭੇਸ ਵਟਾਇਆ, ਤੰਬੂ ਤਨ ਕੇ ਕੂੜ ਦੇ ਸੂਫੀ ਸਦਵਾਇਆ। ਦੋ ਗੱਲਾਂ ਰੱਟ ਤੇਰੀਆਂ ਗਿਆਨੀ ਬਣ ਬਹਿ ਗਏ, ਦੋ ਗੱਲਾਂ ਰੱਟ ਤੇਰੀਆਂ ਗਿਆਨੀ ਬਣ ਬਹਿ ਗਏ, ਮੋਤੀ ਚੁਗਣ ਨਾ ਜਾਣੀਏ ਬਗਲੇ ਹੀ ਰਹਿ ਗਏ, ਰੁੱਖੀ ਰੋਟੀ ਕਾਟ ਦੀ ਨਿਤ ਕਥਾ ਸੁਣਾਈਏ। ਮੈਨੂੰ ਹੁਣੇ ਵੀ ਕਹਿਣਾ ਪੈ ਰਿਹਾ ਜੀ, ਇੱਕ ਵੱਡਾ ਰਾਗੀ ਜਿਹੜਾ 1.5 ਲੱਖ ਰੁਪਇਆ ਲੈਂਦਾ ਸੀ, ਉਹਦੀ ਗੱਲ ਮੈਂ ਸੁਣੀ, ਉਹ ਵੀ ਕਹਿ ਰਿਹਾ ਕੈਸਟ ਵਿੱਚ ਆਪਦੀ ਕਹਿ ਰਿਹਾ ਸੀ, ਈ ਸੀਰੀਜ਼ ਦੀ ਕੈਸਟ ਸੀ ਜੀ, ਉਸ ਵੇਲੇ ਮੈਂ ਬਚਪਨ ਚ ਸੁਣੀ ਸੀ, ਕਹਿੰਦਾ ਬਾਬਾ ਫਰੀਦ ਨੇ ਰੋਟੀ ਬਣਾ ਕੇ ਨਾ ਇੱਕ ਲੱਕੜ ਦੀ ਰੋਟੀ ਤੇ ਆਪਦੇ ਢਿੱਡ ਨਾਲ ਬੰਨ ਰੱਖੀ ਸੀ ਤਾਂ ਕਿ ਜਦੋਂ ਭੁੱਖ ਲੱਗੇ ਤਾਂ ਰੋਟੀ ਵੱਲ ਵੇਖ ਕੇ ਸਬਰ ਕਰ ਲੇ। ਹੁਣ ਆਪਦੇ ਜਿੰਨਾ ਅੰਨਾ ਹੀ ਉਹ ਬਾਬਾ ਫਰੀਦ ਨੂੰ ਸਮਝ ਰਿਹਾ ਹੈਗਾ ਵੀ ਯਾਰ ਬਾਬਾ ਫਰੀਦ ਨੂੰ ਪਤਾ ਹੀ ਨੀ ਗਾ ਲੱਕੜ ਦੀ ਰੋਟੀ ਰੱਖੀ, ਔਰ ਲੱਕੜ ਦੀ ਰੋਟੀ ਵੇਖ ਕੇ ਸਬਰ ਆ ਸਕਦਾ ਕਿਸੇ ਨੂੰ, ਵੀ ਕਿੰਨਾ ਭਰਮ ਹੈ, ਕਿੰਨਾ ਭਰਮ ਫੈਲਾ ਰਿਹਾ ਔਰ ਕਿੰਨਾ ਬਾਬਾ ਫਰੀਦ ਦੀ ਸ਼ਖਸੀਅਤ ਬਾਰੇ ਭਰਮ ਫੈਲਾ ਰਿਹਾ। ਔਰ ਉਹ ਬੰਦੇ ਜਿਹੜੇ ਕਹਿੰਦੇ ਨੇ ਕਿ ਰੁੱਖੀ ਰੋਟੀ ਖਾਣੀ ਖਾ ਕੇ ਜਿਹੜਾ ਰੁੱਖੀ ਸੁੱਖੀ ਖਾ ਕੇ ਠੰਡਾ ਪਾਣੀ ਪੀਓ, ਉਹ ਬੰਦੇ ਖੁਦ ਚੋਪੜੀਆਂ ਖਾਂਦੇ ਨੇ। ਖੁਦ 1.5 ਲੱਖ ਦੀ ਜੇ ਗੱਲ ਹੋਈ ਆ ਤਾਂ 1,59,000 ਤੁਸੀਂ ਉਹਨਾਂ ਨੂੰ ਨਹੀਂ ਦੇ ਸਕਦੇ, 1,000 ਪਿੱਛੇ ਰੌਲਾ ਪਾਉਣਗੇ ਦੂਜਿਆਂ ਤੋਂ, ਉਹਨਾਂ ਤੋਂ ਚਾਹ ਵੀ ਪੀਣੀ ਹੈ ਤੇ ਨਾਲ ਉਹਨੂੰ ਕਹਿਣਗੇ ਵੀ ਸਾਡਾ ਗਲਾ ਖਰਾਬ ਹੋਇਆ, 2-3 ਚਮਚੇ ਵਿੱਚ ਘਿਓ ਦੇ ਵੀ ਪਾ ਪਏ, ਠੀਕ ਹੈ। ਸੋ ਉਹ ਰੁੱਖੀ ਰੋਟੀ ਦੀ ਕਥਾ ਜ਼ਰੂਰ ਸੁਣਾਉਣਗੇ। ਮੈਂ ਉਹ ਗੱਲ ਕਰ ਰਿਹਾ ਨਾਲ ਨਾਲ, ਦੇਖੋ ਜੀ ਰੁੱਖੀ ਰੋਟੀ ਕਾਠ ਦੀ ਨਿਤ ਕਥਾ ਸੁਣਾਈਏ, ਆਸ ਵਿਡਾਣੀ ਆਸਰੇ ਖੁਦ ਚੁੱਪੜ ਖਾਈਏ, ਵਿਦਵਾਨ ਸਦਾਵਨ ਵਾਸਤੇ ਇਹ ਜੁਗਤ ਬਣਾਈ, ਸਰਲ ਸਲੋਕਾਂ ਤੇਰਿਆਂ ਵਿੱਚ ਉਲਝ ਪਾਈ, ਬਾਹਰ ਪਰਾਏ ਬੈਠਿਆਂ ਸਾਨੂੰ ਲਾਜ ਨਾ ਆਈ, ਨਾਮ ਸਾਈਂ ਦਾ ਵੇਚ ਕੇ ਅਸੀਂ ਕਰੀ ਕਮਾਈ, ਹੱਥ ਅਸਾਨੇ ਦੱਬ ਲਏ ਸਿੱਕਿਆਂ ਦੇ ਥੱਲੇ, ਖੈਰ ਬੰਦਗੀ ਲਫ਼ਜ਼ ਹੀ ਬਸ ਰਹਿ ਗਿਆ ਥੱਲੇ, ਵਾਰ ਵਾਰ ਹੱਥ ਸਾੜ ਕੇ ਵੀ ਸਮਝ ਨਾ ਆਈ, ਚੁਗਦੇ ਰਹੇ ਕੁਸੁੰਬੜਾ ਇੰਜ ਉਮਰ ਵਿਹਾਈ, ਜ਼ਹਿਰੋ ਜ਼ਹਿਰੀ ਹੁੰਦਿਆਂ ਸ਼ੱਕਰ ਵਿਸ਼ ਕਰ ਲਈ, ਭਰ ਕੇ ਪੰਡ ਉਲਾਮਿਆਂ ਦੀ ਸਿਰ ਤੇ ਧਰ ਲਈ, ਜਿੰਦ ਦੁਆਲੇ ਬੁਣਤੀਆਂ ਖਾਸ਼ਾਂ ਦੀਆਂ ਕੜੀਆਂ, ਅੱਗਾ ਨੇੜੇ ਵੇਖਿਆ ਤਾਂ ਤਸਦੀਆਂ ਫੜੀਆਂ, ਰੱਤੇ ਰੰਗ ਮਜੀਠ ਸਿਉਂ ਦਿਲ ਰੰਗ ਨਾ ਹੋਇਆ, ਰਹਿ ਗਈ ਰੂਹ ਦੁਹਾਗਨੀ ਪਿਰ ਸੰਗ ਨਾ ਹੋਇਆ, ਉਛਲਿਆ ਜਦ ਸਰਵਰ ਤਾਂ ਫਿਰ ਗੋਤੇ ਖਾਧੇ, ਕੰਬਣ ਲੱਗੀ ਦੇ ਤਾਂ ਕਈ ਦੇਵ ਅਰਾਧੇ, ਮਲਕ ਸਿਰਾਣੇ ਬਹਿ ਗਿਆ ਜਿੰਦ ਹੋਈ ਨਾ ਵੇਲੀ, ਫਿਰ ਚੇਤੇ ਕਰਕੇ ਰੋ ਪਈ ਉਹ ਉਮਰਾ ਪਹਿਲੀ, ਵੇਖਿਆ ਜਦ ਗਿਰੀ ਵਾਨ ਮਹਿ ਵਿੱਚ ਲੇਖ ਸੀ ਕਾਲੇ, ਛਿੱਜ ਗਈ ਸਾਰੀ ਪੋਟਲੀ ਨਾ ਹੋਏ ਉਜਾਲੇ, ਬੁੱਝ ਗਿਆ ਸੈਫੀ ਦੀਵੜਾ ਤੇ ਵਿਜੜਿਆ ਮੇਲਾ, ਵੇੜਾ ਬੰਧ ਨਾ ਸਕਿਆ ਬੰਧਨ ਕੀ ਵੇਲਾ। ਜੀ ਸ਼ੁਕਰੀਆ ਮਹਾਰਾਜ, ਬਹੁਤ ਅੱਛੇ ਬਹੁਤ ਅੱਛੇ। ਇਹਦੇ ਚ ਕੋਈ ਸ਼ੱਕ ਨਹੀਂ, ਇਹ ਜਿਹੜੇ ਮਹਾਂਪੁਰਸ਼ਾਂ ਦੇ ਇਸ ਕਿਸਮ ਦੇ ਸ਼ਬਦ ਨੇ, ਸ਼ਲੋਕ ਨੇ, ਉਹਨਾਂ ਦੀ ਕਾਵ ਰਚਨਾ ਹੈ, ਉਹਨਾਂ ਨੇ ਅਸਲ 'ਚ ਉਹ ਬ੍ਰਹਿਮੰਡੀ ਸੁਰਤ ਨਾਲ ਇਹ ਸਾਰੀਆਂ ਚੀਜ਼ਾਂ, ਭਾਵੇਂ ਉਸ ਵੇਲੇ ਯੂਨੀਵਰਸਿਟੀਆਂ ਵਾਲੀ ਐਜੂਕੇਸ਼ਨ ਜਿਹਨੂੰ ਅਸੀਂ ਐਜੂਕੇਸ਼ਨ ਸਮਝ ਬੈਠੇ ਹਾਂ, ਔਰ ਉਹਦੇ ਵਿੱਚ ਵੀ ਇੱਕ ਭਰਮ ਹੈ, ਉਹਨਾਂ ਦੀ ਜਿਹੜੀ ਦ੍ਰਿਸ਼ਟੀ ਸੀ ਜਾਂ ਉਹਨਾਂ ਦੇ ਜਿੰਨੇ ਤੁਸੀਂ ਹੁਣ ਤੱਕ ਦੇ ਵਚਨ ਉਚਾਰੇ ਨੇ, ਉਹਨਾਂ ਸਾਰਿਆਂ ਦੇ ਵਿੱਚ ਉਹ ਅੰਤਰ ਆਤਮਾ ਦੀ ਵੀ ਗੱਲ ਕਰ ਰਹੇ ਨੇ, ਮਨੁੱਖ ਦੇ ਬਾਹਰ ਵਾਲੀ ਗੱਲ ਵੀ ਕਰ ਰਹੇ ਨੇ।
ਔਰ ਜੇ ਇਸ ਕਿਸਮ ਦਾ ਇੰਟਰੋਸਪੈਕਸ਼ਨ ਉਸ ਸਮੇਂ ਦੀ ਜਿਹੜੀ ਸੂਫੀ ਕਵਿਤਾ ਉਹਦੇ ਵਿੱਚ ਹੋ ਰਿਹਾ ਜਾਂ ਰੂਹਾਨੀ ਜਿਹੜੇ ਜਿਹੜੀ ਕਵਿਤਾ ਉਹਦੇ ਵਿੱਚ ਹੋ ਰਿਹਾ ਅਤੇ ਅਸੀਂ ਆਪਣੇ ਆਪ ਨੂੰ ਕਿਵੇਂ ਤੁਰੰਤਰ ਸਮਝਣ ਲੱਗ ਪੈਂਦੇ ਹਾਂ ਅਸੀਂ ਹਾਲਾਂਕਿ ਉਹਦੇ ਪਾਸੜੇ ਦੇ ਵਿੱਚ ਕੁਛ ਵੀ ਨਹੀਂ ਔਰ ਨਾ ਸਾਡੀ ਉਹ ਦ੍ਰਿਸ਼ਟੀ ਇਸ ਕਿਸਮ ਦੀ ਬਣਦੀ ਹੈ ਸੋ ਤੁਹਾਡਾ ਇਹ ਕਹਿਣਾ ਬਹੁਤ ਵਾਜਿਬ ਹੈ ਕਿ ਮਹਾਂਪੁਰਸ਼ਾਂ ਦੇ ਜਿਹੜੇ ਇਹ ਵਚਨ ਨੇ ਉਹਨਾਂ ਦੇ ਇਸ ਵਚਨ ਦੇ ਵਿੱਚ ਇੰਨੀ ਸ਼ਕਤੀ ਹੈ ਕਿ ਉਹ ਸਾਡੇ ਮਨੁੱਖੀ ਭਰਮ ਜਿਹੜੇ ਹੈਗੇ ਨੇ ਉਹਦੇ ਨਾਲ ਟੁੱਟ ਸਕਦੇ ਨੇ ਬਿਸ਼ਰਤੇ ਕਿ ਅਸੀਂ ਉਹਨੂੰ ਉਸ ਦ੍ਰਿਸ਼ਟੀਕੋਣ ਤੋਂ ਉਸ ਐਨਾਲਿਸਿਸ ਤੋਂ ਅਸੀਂ ਉਹਨੂੰ ਵੇਖ ਸਕੀਏ ਉਸ ਪ੍ਰਿਜ਼ਮ ਤੋਂ ਉਹਨੂੰ ਵੇਖ ਸਕੀਏ ਜੀ ਜੀ ਮਾਨ ਸਾਹਿਬ ਗੱਲ ਸਾਰੀ ਇੱਥੇ ਖੜੀ ਹੈ ਨਾ ਜੀ ਵਚਨ ਸਾਡੇ ਕੋਲੇ ਬਹੁਤ ਇਕੱਠੇ ਹੋ ਗਏ ਨੇ ਵਚਨ ਲਿਖਤਾਂ ਸਾਡੇ ਕੋਲੇ ਬਹੁਤ ਇਕੱਠੀਆਂ ਹੋ ਗਈਆਂ ਨੇ ਮਸਲਾ ਹੈਗਾ ਕਿ ਉਹਨੂੰ ਅਸੀਂ ਦੇਖਣਾ ਕਿਵੇਂ ਆ ਉਹਨੂੰ ਸਮਝਾਉਣ ਵੇਲੇ ਸਾਡੇ ਅਧਿਆਪਕਾਂ ਨੇ ਕੀ ਕਰਨਾ ਹੈਗਾ ਉਹਦੀ ਵਿਆਖਿਆ ਵੇਲੇ ਸਾਡੇ ਵਿਦਵਾਨਾਂ ਨੇ ਕੀ ਕਰਨਾ ਹੈਗਾ ਔਰ ਉਹ ਜਦੋਂ ਵਿਆਖਿਆ ਜਾਂ ਸਮਝਾਉਣ ਵਾਸਤੇ ਅੱਗੇ ਪ੍ਰਵਚਨ ਕਰ ਰਹੇ ਨੇ ਤਾਂ ਉਹ ਅੰਦਰੋਂ ਕਿੰਨੇ ਕੋ ਖੁਦ ਭਰਮ ਮੁਕਤ ਨੇ ਔਰ ਖੁਦ ਕਿੰਨੇ ਕੋ ਪਰ ਸਵਾਰਥ ਪਰ ਉਪਕਾਰੀ ਢੰਗ ਦੇ ਨਾਲ ਇਹ ਕਾਰਜ ਕਰ ਰਹੇ ਨੇ ਜਿੰਨੇ ਕੋ ਪਰ ਉਪਕਾਰੀ ਕਾਰੀ ਕਰਨ ਦੇ ਨਾਲ ਗੱਲ ਕਰਨਗੇ ਔਰ ਜਿੰਨੇ ਕੋ ਖੁਦ ਉਹਨਾਂ ਦੀ ਚੇਤਨਾ ਸਾਫ਼ ਹੋਏਗੀ ਓਨੇ ਹੀ ਦ੍ਰਿਸ਼ਟੀ ਦੇ ਨਾਲ ਮੈਨੂੰ ਲੱਗਦਾ ਕਿ ਬੰਦਾ ਇਸ ਨੂੰ ਦੂਰ ਕਰ ਸਕਦਾ ਜੇਕਰ ਅਸੀਂ ਖੁਦ ਹੀ ਭਰਮ ਚ ਫਸੇ ਹੋਏ ਆ ਖੁਦ ਹੀ ਬੰਦਾ ਵਿਚਾਰਾ ਉਹ ਮਾਇਆ ਕਾਰਨ ਵਿਦਿਆ ਵਿੱਚ ਬਾਣੀ ਚਾਹੁੰਦਾ ਨਾ ਤੇ ਜਿਹੜਾ ਖੁਦ ਹੀ ਮਾਇਆ ਕਰਕੇ ਵਿਦਿਆ ਦੇ ਵੇਚਦਾ ਹੈ ਜਾਂ ਖੁਦ ਪੜ੍ਹਿਆ ਹੀ ਇਸ ਕਰਕੇ ਆ ਕਿ ਮੈਨੂੰ ਯਾਰ ਇੰਨਾ ਕੁ ਚਲੋ ਨੌਕਰੀ ਮਿਲ ਜੂਗੀ ਇੰਨਾ ਕੁ ਮੇਰਾ ਇੰਨਾ ਕੰਮ ਹੈਗਾ ਜਾਂ ਮੇਰਾ ਇੰਨਾ ਕੰਮ ਅਸੀਂ ਕਰ ਲਿਆ ਜਾਂ ਮੇਰੀ ਦਿਹਾੜੀ ਪੂਰੀ ਹੋ ਗਈ ਹੈ ਮੈਂ ਦੇਖਦਾ ਬਹੁਤੇ ਅਧਿਆਪਕਾਂ ਦੀਆਂ ਜਦੋਂ ਗੱਲਾਂ ਸੁਣਦਾ ਤਾਂ ਉਹ ਇੰਨਾ ਕੁ ਕੰਮ ਹੁੰਦਾ ਯਾਰ ਆਪਣੀ ਦਿਹਾੜੀ ਪੈ ਗਈ ਹੈ ਚਲੋ ਚੱਲ ਗਏ ਹੈ ਉਸ ਵੇਲੇ ਸਮੱਸਿਆ ਆਉਂਦੀ ਹੈਗੀ ਆ ਉਸ ਵੇਲੇ ਬਹੁਤ ਵੱਡੀ ਸਮੱਸਿਆ ਆਉਂਦੀ ਹੈ ਜਾਂ ਤੁਸੀਂ ਮੰਨ ਲਓ ਮੈਂ ਕਈ ਵਾਰ ਸੈਮੀਨਾਰਾਂ ਤੇ ਜਾਂ ਕਿਤੇ ਕਾਨਫਰੰਸਾਂ ਤੇ ਦੂਰ ਵੀ ਜਾਂਦੇ ਆ ਜਦੋਂ ਤਾਂ ਉਸ ਵੇਲੇ ਮਾਨ ਸਾਹਿਬ ਬੜੇ ਦੁੱਖ ਨਾਲ ਕਹਿਣਾ ਪੈਂਦਾ ਹੈ ਕਿ ਬੰਦਾ ਦੋ ਜਾਣੇ ਇੱਕ ਗੱਡੀ ਤੇ ਆਏ ਆ ਔਰ ਗੱਡੀ ਤੇ ਗਏ ਉਹ ਮੰਨ ਲਓ ਅੰਮ੍ਰਿਤਸਰ ਤੋਂ ਦਿੱਲੀ ਗਏ ਨੇ ਤੇ ਜਾਂ ਸ਼ਿਮਲੇ ਗਏ ਨੇ ਔਰ ਉਸ ਵੇਲੇ ਉਹ ਜਦੋਂ ਕਿਰਾਇਆ ਮੰਗਣ ਦਾ ਵੇਲਾ ਆਉਂਦਾ ਅੱਛਾ ਬਾਣੀ ਦੇ ਉੱਤੇ ਗੱਲ ਹੋ ਰਹੀ ਮਤਲਬ ਬਾਣੀ ਦੇ ਗੁਰੂ ਨਾਨਕ ਬਾਣੀ ਤੇ ਸਮਝ ਲਓ ਪੇਪਰ ਪੜਿਆ ਉਹਨਾਂ ਨੇ ਔਰ ਤੁਸੀਂ ਦੇਖੋ ਕਿੱਡੀ ਵੱਡੀ ਗੱਲ ਹੈ ਪੇਪਰ ਚਲੋ ਉਹਨਾਂ ਲਿਖ ਲਿਆ ਪੜ੍ਹ ਲਿਆ ਜਾਂ ਕਿਤਾਬਾਂ ਤੋਂ ਇਕੱਠਾ ਕਰਕੇ ਕਰ ਲਿਆ ਗੱਲ ਲੇਕਿਨ ਜਦੋਂ ਪੀਏਡੀ ਬਣਦਾ ਹੈ ਤਾਂ ਉਸ ਵੇਲੇ ਹੱਸੋ ਹੀ ਨੀ ਗੱਲ ਮੈਂ ਮਤਲਬ ਅੱਖੀ ਦੇਖੀ ਗੱਲ ਹੈ ਇਹ ਕਿ ਉਸ ਵੇਲੇ ਕਹਿੰਦੇ ਨੇ ਉਹ ਪੁੱਛਦਾ ਵੀ ਕਿੰਨੇ ਬਣੇ ਤੁਹਾਡੇ ਅਸੀਂ ਜੀ ਬਾਈ ਏਅਰ ਆਏ ਆ ਉਹ ਦੋਵੇਂ ਜਾਣੇ ਝੂਠ ਮਾਰਨਗੇ ਚਾਹੇ ਉਹ ਪਤੀ ਪਤਨੀ ਗਏ ਆ ਜਾਂ ਦੋਸਤ ਗਏ ਆ ਇਸ ਤਰ੍ਹਾਂ ਦੇ ਝੂਠ ਮੈਂ ਅੱਖੀ ਦੇਖੇ ਨੇ ਔਰ ਉਹ ਝੂਠ ਵੀ ਅਜੇ ਮੰਨ ਲਓ ਆਪਦੀ ਗੱਡੀ ਤੇ ਗਏ ਨੇ ਦੋ ਜਾਣੇ ਗਏ ਨੇ ਤਾਂ ਫਿਰ ਕਿਰਾਇਆ ਅਲੱਗ ਅਲੱਗ ਲੈਣਾ ਉਹਨਾਂ ਨੇ ਇਹ ਕੀ ਸਾਡਾ ਅਸਰ ਕਰਨਗੇ ਚੀਜ਼ਾਂ ਜੀ ਉਹ ਗਿਆਨ ਕੀ ਅਸਰ ਕਰੂਗਾ ਨਾ ਜਿਹੜੇ ਬੰਦੇ ਦੇ ਅੰਦਰ ਬਾਬਿਆਂ ਨੇ ਕਿਹਾ ਨਾ ਮੂੰਹ ਕਾ ਕਹਿਆ ਵਾਉ ਹੈ ਠੀਕ ਹੈ ਨਾ ਜੋ ਜੀ ਹੋਵੇ ਸੋ ਉਗਵੇ ਅੰਦਰ ਤੁਹਾਡਾ ਕੇਵ ਜਿਹਾ ਭਾਈ ਜੇ ਤੁਹਾਡਾ ਅੰਦਰ ਹੀ ਸਾਫ਼ ਨਹੀਂ ਗਾ ਤੇ ਤੁਸੀਂ ਮੂੰਹ ਚ ਜੋ ਮਰਜ਼ੀ ਬੋਲੀ ਜਾਓ ਉਹਦਾ ਕੀ ਅਸਰ ਹੋਣਾ ਹੈਗਾ ਉਹ ਤਾਂ ਹੋਰ ਭਰਮ ਫੈਲਾ ਦੂਗਾ ਪਹਿਲਾਂ ਹੀ ਉਦੋਂ ਬਿਹਤਰ ਹੈ ਵੀ ਬੰਦਾ ਅਨਪੜ੍ਹ ਹੀ ਥੋੜਾ ਸਾਫ਼ ਤਾਂ ਹੈਗਾ ਹੁਣ ਸਾਡੇ ਮੈਂ ਸੋ ਕੱਲ ਹੀ ਗੱਲ ਕਰ ਰਿਹਾ ਸੀ ਕਿਸੇ ਨਾਲ ਬਿਲਕੁਲ ਇੱਕ ਪ੍ਰੋਫੈਸਰ ਬੈਠਾ ਸੀ ਜੋਗ੍ਰਾਫੀ ਦਾ ਉਹ ਬੰਦਾ ਨਿਊਜ਼ੀਲੈਂਡ ਤੋਂ ਪੜ੍ਹ ਕੇ ਆਇਆ ਅੱਛਾ ਮਤਲਬ ਉਹਦੀ ਸਟੱਡੀ ਹੈ ਮੇਰੀ ਗੱਲ ਨਾਲ ਸਹਿਮਤ ਹੋਇਆ ਹੋਰ ਵੀ ਮਿੱਤਰ ਆਏ ਸਨ ਕੋਈ ਜੋ ਪਿਛਲੇ ਦਿਨ ਮਾਤਾ ਜੀ ਚਲੇ ਗਏ ਸਨ ਉਹਦੇ ਕਰਕੇ ਲੋਕ ਆ ਰਹੇ ਨੇ ਮੈਂ ਉਹਨਾਂ ਨਾਲ ਉਹ ਗੱਲ ਬੰਦੇ ਨੇ ਸਹਿਮਤ ਹੋਏ ਉਹ ਵੀ ਪੜ੍ਹਾ ਰਹੇ ਸਨ ਉੱਥੇ ਇੱਕ ਤਾਂ ਡੱਬਲ ਹੀ ਕਾਲਜ ਪੜ੍ਹਾ ਰਹੇ ਸਨ ਉਹਨਾਂ ਦੇ ਵਾਈਫ ਔਰ ਵਿਅਕਤੀ ਜਿਹੜਾ ਖੁਦ ਸੀਗਾ ਉਹ ਵਕੀਲ ਹੈ ਅੱਛਾ ਵਕੀਲ ਹੈ ਮੈਂ ਕਿਹਾ ਵੀ ਆਪਾਂ ਨੂੰ ਲੱਗਦਾ ਨੀ ਗਾ ਕਿ ਆਪਾਂ ਪੜ੍ਹ ਲਿਖ ਕੇ ਬੰਦਿਆਂ ਨੂੰ ਆਪਦੇ ਆਲੇ ਦੁਆਲੇ ਨੂੰ ਜ਼ਿਆਦਾ ਭਰਮਾਂ ਚ ਪਾਉਣੇ ਆ ਤੇ ਜਿਹੜੇ ਸਾਡੇ ਵੱਡੇ ਬੰਦੇ ਆ ਹੁਣ ਮੇਰੀ ਮਾਤਾ ਅਨਪੜ੍ਹ ਸੀਗੇ ਮੈਂ ਦੱਸਣ ਲੱਗ ਗਿਆ ਕਿ ਮਾਤਾ ਜਦੋਂ ਗੱਲ ਕਰਦੇ ਸੀ ਬੰਦਾ ਵੇਖ ਕੇ ਗੱਲ ਨੀ ਕਰਦੇ ਸੀਗੇ ਚਾਹੇ ਕੋਈ ਵੱਡਾ ਬੰਦਾ ਬੈਠਾ ਚਾਹੇ ਛੋਟਾ ਬੈਠਾ ਉਹਨਾਂ ਨੇ ਗੱਲ ਉਹ ਕਰਨੀ ਜਿਹੜੀ ਸਹੀ ਹੈ ਠੀਕ ਹੈ ਜੀ ਸਾਡੇ ਫਾਦਰ ਸਾਹਿਬ ਸੀਗੇ ਉਹ ਜੇ ਕਿਤੇ ਮਾੜਾ ਮੋਟਾ ਕਿਤੇ ਰੁਪਈਆ ਡੇਢ ਰੁਪਈਆ ਕਿਸੇ ਦਾ ਰਹਿ ਗਿਆ ਤਾਂ ਉਹਨੂੰ ਅਗਲੇ ਦਿਨ ਕਹਿਣਾ ਯਾਰ ਦੇ ਕੇ ਆਉਣਾ ਉਹਦਾ ਰਹਿੰਦਾ ਹੈਗਾ ਠੀਕ ਹੈ ਜਾਂ ਉਹਦਾ ਕਿਸੇ ਗਿਣਦੇ ਕੁਛ ਵੱਧ ਆ ਗਿਆ ਕੁਛ ਉਹਨੂੰ ਮੋੜ ਕੇ ਆਉਣਾ ਫਰੀਦਕੋਟ ਜਾ ਕੇ ਇਹ ਗੱਲਾਂ ਮੈਨੂੰ ਲੱਗਦਾ ਕਿ ਉਹ ਬੰਦੇ ਜ਼ਿਆਦਾ ਸਾਫ਼ ਸੀਗੇ ਚਾਹੇ ਉਹ
अखर ज्ञान नहीं सी उन्हां नूं, लेकिन उन्हां दी चेतना जागी हुई सीगी। जेकर असी इन्ना पढ़ लिख के भी फिर भी समाज दे वास्ते इंज बुरा कुछ ही सिरजना हैगा, समाज दे लई असी अड़चना खड़िया करनिया ने, समाज की माया नू हड़पना हैगा, समाज की पूंजी नू इंज इकट्ठिया करन वास्ते ही असी सारा कुछ जोर लाई जाना हैगा, तो फिर साडी पढ़ाई भी किसी काम नहीं गी, साडा अध्ययन भी किसी काम नहीं गा, साडे अहुदे भी किसी काम नहीं गे, तो उहदे नालों तां फिर बेहतर है ना कि ना पढ़िया बंदा ही चंगा हैगा। कोई गल नहीं, बंदे घटो घट स्वर्ग तो पैदा कर रहा ना, जिथे रह रहा उथे जिन्ने कुछ दुनिया च रह रहा, चाहे दसा बंद च ही रह रहा, दसा बंद घटो घट किसी भरम च नहीं पाएगा ना, किसी झूठ च नहीं पाएगा, किसी किसी लुटेगा नहीं, मसला इतने खड़ता आके सारा। ठीक है जी। जी मान साहब, मैं एक थोनू नजम सुनावांगा, लेकिन पहला जे कोई गल कोई सवाल है स्रोतियां दा तां पुछ लो, मैनू लगदा अपना समा भी नेड़े आउंदा जांदा हैगा, पता नहीं लगे कदों बीत गया। जुड़े होए ने साडे इवन रेडियो दे, इस वेले मैं देख रहा है चार लोग जिहड़े वख वख अपने प्रोग्राम दिंदे हैगे ने, जिन्हां दे विच गोल्डी मेहरा जी साडे टैक्निकल डायरेक्टर ने, संतोख गिल जी जुड़े होए ने, जीत कदों वाला जी जिहड़े खुद वधिया गीतकार भी ने ओ भी जुड़े हुए ने, और नाल दिलजीत सिंह हुण भी जुड़े हुए ने। हाँ, ये जदों टीम मैंबर तुहाडे किसी क्यूरियोसिटी वास्ते जुड़दे ने किसी प्रोग्राम नाल, उदों तुहानूं अहसास हुंदा कि सारे ही इस कीमती गल नूं मिस नहीं करना चाहुंदे, और उहदे विचों कुछ ना कुछ लभना चाहुंदे ने, और तुहाडा जिहड़ा विशा है कि मनुख जिथे अपनियां चलाकियां नाल दूजियां नूं भरम विच पाउंदा पिया, हालांकि वह खुद भरम दा भी शिकार खुद भी है, पर वह अपनियां जिहड़ियां आसे पासे वाले जिहड़े उहदे दिखावे वालियां चीजां ने उहदे नाल उह दूजियां नूं प्रभावित करके, और उहनां दा जिस किस्म दा उह दुरउपयोग भी किसे तां दे उपर करदा जिथे भी उहदी दा लगदा है, इहदे तों लगदा भी उहदी अंतर आत्मा दे विच जिहड़ी उह सार्थकता सी, जां उहदी पढ़ाई लिखाई करके जिहड़ी इक चेतनता जिहड़ी आउणी चाहीदी सी उह अजे तक नहीं आई, तद ही उह इस किस्म दीआं गल्लां करदा। और उहदे मुकाबले ते तुहाडा कहिण दा मतलब कि जिहड़े स्याणे मनुख, हालांकि अखर बोध उहनां दे कोले घट सी, पर उहनां दे उपर कमाया होया अपना करैक्टर, अपना चरित्र जिहड़ा सीगा उहनूं वधेरे उह मुलमई समझदे सीगे, और उहदे उपर किसे किस्म दी आंच नहीं सी देना चाहुंदे। सो ए तां मनुख दी लगातार कोशिश रहिंदी है कि जिन्हें असी बाहरलियां जिहड़ियां इस किस्म दीआं विद्यावां ने, जे उहनूं असी लैंदे भी हैं तो उहदा असी सद उपयोग करदे हां कि दुर उपयोग करदे हां, ये तां फिर साडे उपर आ के गल आ गई। सो ए भरम फैलाउण वाली गल है कि फर्म घटाउण वाली गल है, असी उस गल दी चतराई दे विच ही कई बारी उलझे रहने हैं। जी सफी जी। जी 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 जी। अच्छा मैं ना तुहानू एक जय कृष्ण मूर्ति होए ने साडे बड़े वड्डे चिंतक होए ने, साडे फिलोसफर ने, पर बड़े रहस्य दर्शी सीगे, मैं ना तुहानू चार पंज सत्रह सुनाउणा, गल क्लीयर हुंदी जांदी अपनी। होर ਉਹ ਕਹਿੰਦੇ ਨੇ ਜੀ ਸਿਆਣਪ ਕੀ ਹੈ, ਸਵਾਲ ਕਰਦੇ ਨੇ ਸਿਆਣਪ ਕੀ ਹੈ, ਫਿਰ ਆਪੇ ਹੀ ਜਵਾਬ ਦਿੰਦੇ ਨੇ, ਸਾਫ ਸਾਫ ਸੋਚਣ ਦੀ ਕਾਬਲੀਅਤ, ਨਰੋਈ ਸੋਚ, ਠੰਡੇ ਦਿਮਾਗ ਨਾਲ ਨਿਰਪੱਖ ਹੋ ਕੇ ਸੋਚਣ ਦੀ ਸਮਰੱਥਾ, ਇਹ ਸਿਆਣਪ ਹੈ। ਠੀਕ ਹੈ ਜੀ। ਫਿਰ ਕਹਿੰਦੇ ਨੇ ਉਹ ਸਿਆਣਪ ਉਸ ਮਨ ਦੀ ਸਿਫਤ ਹੈ ਜਿਹੜਾ ਬੇਹੱਦ ਸੰਵੇਦਨਸ਼ੀਲ, ਸਜਗ, ਚੌਕਸ ਤੇ ਕੋਮਲ ਹੋਵੇ। ਦੇਖੋ ਪੰਜ ਸੱਤ ਪਛਾਣ ਦੱਸੀਆਂ ਨੇ, ਉਹ ਕਹਿੰਦੇ ਜੇ ਸਿਆਣਪ ਉਸ ਬੰਦੇ ਚ ਆਏਗੀ, ਪਹਿਲਾਂ ਸਭ ਤੋਂ ਪਹਿਲਾਂ ਸੰਵੇਦਨਸ਼ੀਲ ਚਾਹੀਦਾ ਬੰਦਾ। ਹੁਣ ਸੰਵੇਦਨਸ਼ੀਲ ਹੋਣਾ ਇੱਕ ਵੱਡੇ ਬੰਦੇ ਦੀ ਸਿਫਤ ਹੈ ਕਿ ਕੋਈ ਪੰਛੀ ਵੀ ਜੇ ਕਿਤੇ ਚੋਗਾ ਚੁਗਦਾ ਹੋਵੇ ਨਾ, ਤੇ ਜਿਹੜਾ ਸੰਵੇਦਨਸ਼ੀਲ ਬੰਦਾ ਪਾਸੇ ਦੀ ਹੋ ਕੇ ਲੰਘਦਾ ਯਾਰ, ਇਹਨੂੰ ਚੋਗਾ ਚੁਗ ਲੈਂਦੀਏ। ਠੀਕ ਹੈ ਜੀ। ਤੇ ਜਦੋਂ ਅਸੀਂ ਪੜ੍ਹੇ ਲਿਖੇ ਹੋ ਕੇ ਤੇ ਬਹੁਤ ਜ਼ਿਆਦਾ ਸਾਡੇ ਮਾਇਆਧਾਰੀ ਹੋ ਕੇ ਅਸੀਂ ਦਰਿਆਵਾਂ ਚ ਗੰਦ ਪਾਵਾਂਗੇ, ਅਸੀਂ ਦਰਖਤ ਕੱਟੀ ਜਾਂਦੇ ਹੈਗੇ ਆ, ਅਸੀਂ ਧਰਤੀ ਦਾ ਉਹ ਬੁਰਾ ਹਾਲ ਕਰੀ ਜਾਂਦੇ ਹੈਗੇ ਆ, ਤੇ ਸਾਡਾ ਉਹ ਕਿਹੜੀ ਸੰਵੇਦਨਾ ਰਹਿ ਗਈ ਹੈ ਤੇ ਕੀ ਉਹਦੇ ਪਿੱਛੇ ਰਹਿ ਗਿਆ? ਪਰ ਉਹ ਤਾਂ ਪੂਰੀ ਕਾਇਨਾਤ ਪ੍ਰਤੀ ਸੰਵੇਦਨਾਸ਼ੀਲ ਹੁੰਦਾ ਨਾ ਬੰਦਾ, ਉਹ ਤਾਂ ਬੰਦੇ ਦੀ
ਬੰਦੇ ਨੂੰ ਸਮਝਦਾ ਹੀ ਉਸੇ ਤਰ੍ਹਾਂ ਹੈਗਾ, ਪੂਰੀ ਕਾਇਨਾਤ ਨੂੰ ਉਵੇਂ ਸਮਝਦਾ। ਤੇ ਅਸੀਂ ਤੇ ਮੈਂ ਮਾਨ ਸਾਹਿਬ ਇੱਕ ਹੋਰ ਬੜਾ ਹੀ ਵੱਡਾ, ਇਹ ਵੀ ਸਾਡੇ ਇੱਕ ਵੱਖਰਾ ਹੀ ਭਰਮ ਹੈ ਬੰਦੇ ਦਾ ਕਿ ਯਾਰ ਮੈਂ ਪਤਾ ਨੀ ਕਿਹੜੀ ਜਾਤ ਚੋਂ ਪੈਦਾ ਹੋ ਗਿਆ ਤੇ ਮੈਂ ਪਤਾ ਨੀ ਬਾਹਲਾ ਹੀ ਉੱਚਾ ਤੇ ਦੂਜੀ ਜਾਤ ਵਾਲਾ ਸਰ। ਬੜਾ ਹੀ ਮੈਨੂੰ ਉਦੋਂ ਮੁਸ਼ਕਲ ਲੱਗਦਾ ਹੁੰਦਾ ਉਹਨਾਂ ਲੋਕਾਂ ਨਾਲ ਬਹਿਣਾ ਹੈ ਜਦੋਂ ਉਹ ਕਹਿੰਦੇ ਨੇ ਕੋਈ ਵੱਡੇ ਤੋਂ ਵੱਡੇ ਅਹੁਦੇਦਾਰ ਕਈ ਵਾਰ ਸਾਡੇ ਵਿਚਾਰੇ, ਜੇ ਹੁਣ ਸਮਾਜਿਕ ਤੌਰ ਤੇ ਕੋਈ ਬੰਦਾ ਜਿਹਨੂੰ ਅਸੀਂ ਸਮਾਜ ਨੇ ਨੀਵੀਂ ਜਾਤ ਮੰਨ ਲਿਆ ਉਹਦੇ ਚ ਪੈਦਾ ਹੋ ਕੇ ਕਿ ਪ੍ਰਤਿਭਾਸ਼ਾਲੀ ਬੰਦਾ ਬਣ ਗਿਆ ਤਾਂ ਉਹਦੇ ਬਾਰੇ ਜਦੋਂ ਗੱਲ ਕਰਨਗੇ ਨਾ ਉਹ, ਮੈਂ ਸਾਡੇ ਕਾਲਜ ਦੀ ਗੱਲ ਦੱਸਦਾ ਉੱਥੇ ਬੜੀ ਮਤਲਬ ਗੱਲ ਇਹ, ਚਲੋ ਜ਼ਾਹਰ ਨੀ ਕਰਨੀ ਚਾਹੀਦੀ ਪਰ ਮੈਂ ਤੁਹਾਨੂੰ ਬੰਦਿਆਂ ਦੇ ਜ਼ਾਹਰ ਨੀ ਕਰੂੰ ਕਿਹੜੇ ਬੰਦੇ ਸੀਗੇ ਔਰ ਨਾ ਹੀ ਇਹ ਦੱਸੂਗਾ। ਉਹ ਨੀਵੀਂ ਜਾਤ ਦਾ ਵਿਚਾਰਾ ਇੱਕ ਦਿਨ ਬੰਦੇ ਨੇ ਉਹ ਕਰਨਾ ਸੀਗਾ ਥੋੜਾ ਜਿਹਾ ਉਦਘਾਟਨ ਕਰਨਾ ਸੀ ਯੂਥ ਫੈਸਟੀਵਲ ਦਾ, ਉਹਨਾਂ ਨੇ ਆਉਣਾ ਸੀਗਾ ਤੇ ਉਹ ਕਿਤੇ ਸਹੀ ਵਕਤ ਤੇ ਆ ਗਿਆ। ਦੇਖੋ ਤੁਸੀਂ ਬੰਦੇ ਦੀ ਕਨਗਨੈਸ ਦੇਖੋ, ਸਹੀ ਵਕਤ ਤੇ ਪੂਰਾ ਜੋ ਸਮਾਂ ਦਿੱਤਾ ਕਾਰਡ ਤੇ 10 ਵਜੇ। ਔਰ ਜਿਹੜੇ ਲੋਕਾਂ ਨੇ ਜਿਹੜੇ ਸਾਡੇ ਪ੍ਰੋਫੈਸਰ ਸੀ ਉਸ ਵੇਲੇ, ਮੇਰੀ ਨਿਗਾਹ ਤੇ ਉਹੀ ਗਿਰ ਗਏ ਸੀ ਵਾਲੇ ਉਹ ਕਿ ਬੰਦੇ ਵੀ ਕੀ ਸੋਚਦੇ ਨੇ। ਉਹ ਹੁਣ ਆਪਦੀ ਨਲਾਇਕੀ ਤਾਂ ਸਮਝ ਨੀ ਸਕੇ, ਉਹਨਾਂ ਨੂੰ ਇਹ ਸੀ ਵੀ ਜਿਹੜਾ ਅਸੀਂ 10 ਵਜੇ ਦਾ ਟਾਈਮ ਹੈ ਇਹਦਾ ਮਤਲਬ 12 ਵਜੇ ਆਊਗਾ ਕਿਉਂਕਿ ਅਫਸਰ ਦਾ ਟਾਈਮ ਕੰਮ ਇਹ ਆ ਵੀ ਲੇਟ ਹੀ ਆਉਂਦੇ ਨੇ ਜਾਂ ਘੰਟਾ ਲੇਟ ਆਊਗਾ ਹਨਾ। ਉਹਨਾਂ 10 ਵਜੇ ਤਿਆਰੀ ਨਹੀਂ ਸੀ ਬਿਲਕੁਲ 10 ਐਗਜੈਕਟ, ਕਹਿੰਦੇ ਲਿਆਓ ਜੀ ਕੈਂਚੀ ਰੀਵਨ ਕੱਟੀਏ ਹਨਾ, ਨਾ ਰੀਵਨ ਤਿਆਰ ਸੀ ਨਾ ਕੈਂਚੀ ਤਿਆਰ ਸੀ। ਉਹ ਇੱਕ ਦੂਜੇ ਨੂੰ ਕਹਿੰਦੇ ਨੇ ਕਿ ਇਹਨਾਂ ਨੂੰ ਆਦਤ ਹੈ ਜੱਟ ਦੇ ਘਰੇ ਸੁਬਹ ਸੁਬਹ ਕੌਲਾ ਚੁੱਕ ਕੇ ਜਾਣ ਦੀ। ਦੇਖੋ ਮੈਂ ਉਸ ਵੇਲੇ ਯਾਰ ਉਹਨਾਂ ਬੰਦਿਆਂ ਨੂੰ ਮੈਂ ਕਿਹਾ ਕੀ ਪੜ੍ਹੇ ਆ ਇਹ ਬੰਦੇ, ਕੀ ਸਾਨੂੰ ਪੜ੍ਹਾਉਣਗੇ, ਇਹਨਾਂ ਨੂੰ ਕੀ, ਇਹ ਲੋਕੀ ਕਿੱਥੇ ਖੜੇ ਨੇ। ਇੱਕ ਚੰਗੇ ਬੰਦੇ ਨੂੰ, ਇੱਕ ਸ਼ੁਭ ਪੁਰਸ਼ ਜਿਹੜਾ ਸਹੀ ਟਾਈਮ ਤੇ ਆਇਆ ਡਿਊਟੀ ਸਹੀ ਨਿਭਾ ਰਿਹਾ, ਉਹਨੂੰ ਤੁਸੀਂ ਹੋਰ ਢੰਗ ਨਾਲ ਤਾਂ ਡੇਗ ਨੀ ਸਕੇ ਤੇ ਇੱਥੇ ਲਿਆ ਕੇ ਤੁਸੀਂ ਜਾਤੀ ਦਾ ਭਰਮ ਸਿਰਜ ਦਿਓ ਵੀ ਅਸੀਂ ਇਹ ਆ ਤੇ ਇਹ। ਮਤਲਬ ਦੇਖੋ ਤੁਸੀਂ ਇਹ ਬਹੁਤ ਬਰੀਕੀ ਵਾਲੀਆਂ ਗੱਲਾਂ ਨੇ ਮਾਨ ਸਾਹਿਬ ਕੇ, ਜਿਨ੍ਹਾਂ ਨੂੰ ਜਿਹੜੇ ਸਰੋਤੇ ਸੁਣਦੇ ਨੇ ਆਪਣੇ ਕਿ ਅਸੀਂ ਕਿੰਨੇ ਕੁ ਸੰਵੇਦਨਸ਼ੀਲ ਆ ਮਨੁੱਖ ਪ੍ਰਤੀ, ਮਾਨਵ ਦੇ ਪ੍ਰਤੀ, ਸਾਰੀਆਂ ਪਰਤਾਂ ਲਾ ਕੇ ਮਾਨਵ ਨੂੰ ਪਿਆਰ ਕਰਨਾ, ਇਹ ਸੰਵੇਦਨਾ ਪੂਰੀ ਕਾਇਨਾਤ ਨੂੰ ਪਿਆਰ ਕਰਨਾ, ਠੀਕ ਹੈ ਜੀ। ਸੋ ਉਹ ਜਿਹੜੀ ਪਛਾਣ ਦੱਸਦੇ ਨੇ ਨਾ, ਜੇ ਕ੍ਰਿਸ਼ਨ ਮੂਰਤੀ 4 ਪਛਾਣ ਦੱਸਦੇ ਨੇ ਤਾਂ ਉਹਦੇ ਨਾਲ ਜਰਾ ਜੋੜ ਕੇ ਦੇਖੀਏ ਵੀ ਅਸੀਂ ਹੈਗੇ ਹਾਂ, ਅਸੀਂ ਕਿੱਥੇ ਜੀ ਖੜਦੇ ਹੈਗੇ ਹਾਂ, ਜਾਂ ਜਿਹਦੇ ਨਾਲ ਅਸੀਂ ਮਿਲਣਾ ਜਾਂ ਜਿਹਨੂੰ ਅਸੀਂ ਸਿਆਣਾ ਮੰਨਣਾ ਬੰਦਾ ਮੰਨੀ ਬੈਠੇ ਹਾਂ ਤੇ ਉਹਨੂੰ ਜਰਾ ਤਮਾਨਾ ਲਾ ਕੇ ਦੇਖੀਏ, ਅੱਜ ਹੀ ਸਾਡੀ ਨਿਗਾਹ ਚੋਂ ਗਿਰਜੂਗਾ ਬੰਦਾ ਉਹ ਜਿਹੜੇ ਅਸੀਂ ਸਾਡੇ ਤੇ ਪ੍ਰਭਾਵ ਪਾਈ ਬੈਠੇ ਹੁੰਦੇ ਨੇ ਬਹੁਤ ਲੋਕ, ਵੀ ਉਹ ਸੰਵੇਦਨਸ਼ੀਲ ਹੈਗਾ, ਸਜਗ ਹੈਗਾ, ਚੌਕਸ ਹੈਗਾ ਔਰ ਕੋਮਲ ਹੈਗਾ, ਠੀਕ ਹੈ ਜੀ। ਇੱਕ ਫਿਰ ਕਹਿੰਦੇ ਨੇ ਕਿ ਹਕੀਕਤ ਨੂੰ ਸਿੱਧੇ ਤੌਰ ਤੇ ਸਮਝਣਾ ਇਹ ਸਿਆਣਪ ਦਾ ਕੰਮ ਹੈ। ਫਿਰ ਅਗਲਾ ਪਛਾਣ ਦਿੰਦੇ ਨੇ ਕਿ ਸਿਆਣਪ ਖੋਜੀ ਹੁੰਦੀ ਹੈ, ਇਹ ਨਹੀਂ ਕਹਿ ਦੇਣਾ ਕਿ ਮੈਂ ਤਾਂ ਹੁਣ ਬਹੁਤ ਸਿਆਣਾ ਬਣ ਗਿਆ ਬਸ, ਸਿਆਣਪ ਖੋਜੀ ਹੁੰਦੀ ਹੈ ਨਿਰੰਤਰ, ਸਵਾਲ ਉਠਾਉਂਦੀ ਹੈ, ਠੀਕ ਹੈ ਜੀ। ਫਿਰ ਕਹਿੰਦੇ ਧਰਤੀ ਦੀ ਖੂਬਸੂਰਤੀ ਤੇ ਗੰਦਗੀ ਨੂੰ ਵੇਖਣ ਦੀ ਸਮਰੱਥ ਹੁੰਦੀ ਹੈ, ਗੰਦਗੀ ਕਿੱਥੇ ਕਿੱਥੇ ਪਈ ਹੈ ਤੇ ਖੂਬਸੂਰਤੀ ਕਿੱਥੇ ਕਿੱਥੇ ਪਈ ਹੈਗੀ ਹੈ, ਖੂਬਸੂਰਤੀ ਚ ਕਿਵੇਂ ਵਾਧਾ ਕਰਨਾ ਔਰ ਗੰਦਗੀ ਨੂੰ ਕਿਵੇਂ ਘਟਾਉਣਾ। ਸੋ ਇਹ ਹੈ ਵੱਡੇ ਬੰਦਿਆਂ ਦੀਆਂ ਗੱਲਾਂ ਜੀ। ਤੇ ਮਾਨ ਸਾਹਿਬ ਮੈਨੂੰ ਇੰਜ ਲੱਗਦਾ ਕਿ ਆਪਣਾ ਸਮਾਂ ਬੀਤੀ ਜਾਂਦਾ, 3-4 ਮਿੰਟ ਰਹਿ ਗਏ, ਨਿਤ ਕੋਈ ਕਾਵਿ ਰੰਗ ਹੋ ਜੇ ਕਿ ਹੋਰ ਗੱਲ ਕਰਨੀ ਕੋਈ? ਨਹੀਂ, ਆਪਣੇ ਕੋਲ ਅਜੇ ਤਕਰੀਬਨ 10 ਮਿੰਟ ਦਾ ਟਾਈਮ ਹੈਗਾ। ਮੈਂ ਚਾਹੁੰਦਾ ਸੀ ਵੀ ਜੇ ਤਾਂ ਕੋਈ ਰਚਨਾ ਤੁਹਾਡੇ ਕੋਲ ਇਸ ਕਿਸ ਸਮੇਂ ਦੇ ਵਿੱਚ ਆਉਣ ਵਾਲੀ ਹੈ, ਕਿਉਂਕਿ ਤੁਸੀਂ ਲਿਖਦੇ ਵੀ ਉਸੇ ਤਰ੍ਹਾਂ ਹੀ ਹੋ, ਤੇ ਉਹਦੇ ਨਾਲ ਵੀ ਗੱਲ ਕੀਤੀ ਜਾ ਸਕਦੀ ਹੈ ਤੇ ਫਿਰ ਇਸ ਖਿਆਲ ਨੂੰ ਹੋਰ ਮੁਕੰਮਲ ਕੀਤਾ ਜਾ ਸਕਦਾ ਹੈ ਜੀ। ਨਹੀਂ ਨਹੀਂ ਸਰ, ਇੱਥੇ ਪ੍ਰੋਫੈਸਰ ਪ੍ਰੇਮ ਪਾਲੀ ਨੇ ਉੱਥੇ ਸੁਣਿਆ ਨਾ, ਪਟਿਆਲੇ ਦਾ ਭੂਤਵਾੜਾ ਬੜਾ ਮਸ਼ਹੂਰ ਹੁੰਦਾ ਸੀਗਾ, ਜਿੱਥੇ ਪੰਜਾਬੀ ਦੇ ਬਹੁਤ ਵੱਡੇ ਜਿਹੜੇ ਹੁਣ ਨਾਮ ਨੇ ਜਾਂ ਨਾਮ ਰਹਿ ਚੁੱਕੇ ਨੇ, ਕੁਝ ਵਿੱਚੋਂ ਗੁਜ਼ਰ ਗਏ ਨੇ। ਸੁਣਿਆ ਨਾ ਤੁਸੀਂ ਭੂਤਵਾੜਾ ਜਿਹਦੇ ਚ? ਵਾਹ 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 ਵਾਹ, ਕਿਆ ਬਾਤ ਹੈ, ਕਿਆ ਬਾਤ ਭੂਤਵਾੜੇ ਦੇ ਵਿੱਚ ਮੈਨੂੰ ਵੀ ਦਿਲਚਸਪੀ ਸੀ ਜੀ, ਔਰ ਜਿਹੜੇ ਉਹਦੇ ਵਿੱਚ ਮਹਾਨ ਲੋਕ ਸੀਗੇ ਉਹਨਾਂ ਨੂੰ ਸਾਰਿਆਂ ਨੂੰ ਲਗਭਗ ਮੈਂ ਪਰਸਨਲੀ ਵੀ ਜਾਣਦਾ ਸੀ ਜੀ। ਕਿਆ ਬਾਤ ਹੈ, ਕਿਆ ਬਾਤ ਹੈ। ਮੈਂ ਤੁਹਾਨੂੰ ਗੱਲ ਇਹ ਕਵਿਤਾ ਬਾਰੇ ਇਸ ਕਰਕੇ ਕੀਤੀ ਹੈ, ਮੈਨੂੰ ਯਾਦ ਆ ਗਏ ਪ੍ਰੋਫੈਸਰ ਪ੍ਰੇਮ ਪਾਲੀ ਸਾਡੇ ਫਰੀਦਕੋਟ ਹੀ ਰਹਿ ਰਹੇ ਨੇ, ਉਹ ਮੈਂ ਉਹਨਾਂ ਤੋਂ ਫਿਲੋਸਫੀ ਪੜ੍ਹਿਆ। ਬਿਲਕੁਲ। ਤੇ ਉਹ ਪ੍ਰੇਮ ਪਾਲੀ ਕਵਿਤਾ ਪਸੰਦ ਕਰਦੇ ਨੇ, ਆਪਣੀ ਗੱਲ ਕਰਦੇ ਰਹਿੰਦੇ ਨੇ। ਮੈਨੂੰ ਹਜੇ ਪਿਛਲੇ ਹਫ਼ਤੇ ਕਰ ਰਹੇ ਸਨ ਗੱਲ, ਉਹ ਕਹਿੰਦੇ ਸੀ ਯਾਰ ਤੇਰੀ ਕਵਿਤਾ ਵੀ ਕ੍ਰਿਟੀਕ, ਕਹਿੰਦਾ ਮੈਨੂੰ ਵੀ ਕਵਿਤਾ ਇੱਕ ਹੁੰਦੀ ਆ ਵੇਗਾਂ ਵਾਲੀ, ਉਹ ਹੀ ਬਸ ਆਪਾਂ ਕਹਿ ਦਿੰਦੇ ਵਲਵਲੇ ਪੈਦਾ ਹੋਏ ਮਨ ਦੇ ਵਿੱਚ ਤੇ ਬੰਦੇ ਨੇ ਲਿਖਤੇ, ਤੇ ਉਹ ਕਵਿਤਾ ਦੇ ਵਿੱਚ ਬਹੁਤ ਸਾਰੀ ਭਰਮ ਹੀ ਕਹਿ ਲਓ ਤੁਸੀਂ,
ਭਰਮ ਵੀ ਹੁੰਦੇ ਨੇ ਤੇ ਇੱਕ ਥੋੜਾ ਜਿਹਾ ਅੰਨਾਪਣ ਵੀ ਹੁੰਦਾ, ਸਜਗਤਾ ਨੀ ਹੁੰਦੀ, ਚੌਕਸਤਾ ਨੀ ਹੁੰਦੀ। ਉਹ ਫਿਰ ਕਹਿ ਰਹੇ ਸੀ ਤੇਰੀ ਕਵਿਤਾ ਅਸੀਂ ਕ੍ਰਿਟੀਕ, ਮੈਂ ਕਹਿੰਦਾ ਇਹਨੂੰ ਵੀ ਹਰ ਚੀਜ਼ ਨੂੰ ਆਲੋਚਨਾਤਮਕ ਢੰਗ ਨਾਲ ਦੇਖਦੀ ਹੋਈ ਇੱਕ ਗਿਆਨ ਦਾ ਪ੍ਰਕਾਸ਼ ਕਰਦੀ। ਮਗਰ ਮੈਂ ਝੁੱਕ ਗਿਆ ਉਹਨਾਂ ਦੇ ਕਦਮਾਂ ਚ, ਜਿਵੇਂ ਮੈਂ ਕਿਹਾ ਜੀ ਤੁਹਾਡੇ ਮੂੰਹ ਇਹ ਗੱਲ ਸੁਣੀ ਜਿਹੜੇ ਏਡੇ ਵੱਡੇ ਸ਼ਾਸਤਰੀ ਰਹੇ ਹੋ, ਇਹ ਮੇਰੇ ਲਈ ਤਾਂ ਬਹੁਤ ਵੱਡੀ ਗੱਲ ਹੈ, ਮਾਣ ਹੈਗਾ। ਸੋ ਮੈਂ ਇੱਕ ਨਜ਼ਮ ਤੁਹਾਨੂੰ ਉਹ ਸੁਣਾਵਾਂਗਾ ਜਿਹਦੇ ਚ ਜਿਹਦਾ ਸਿਰਲੇਖ ਵੀ ਮਾਨਸ ਜਨਮ ਦਿਲੰਬ ਹੈ। ਕਬੀਰ ਸਾਹਿਬ ਨੇ ਕਿਹਾ ਸੀ ਨਾ, ਕਬੀਰ ਮਾਨਸ ਜਨਮ ਦਿਲੰਬ ਹੈ, ਹੋਏ ਨਾ ਬਾਰੰਬਾਰ, ਜਿਉਂ ਬਣ ਫਲ ਪਾਕੇ ਭੋਏਂਗੇ ਰੇ ਬਹੁਤ ਨਾ ਲਾਗੇ ਡਰ। ਉਹ ਮਨੁੱਖੀ ਜਨਮ ਬੜਾ ਹੀ ਕੀਮਤੀ ਹੈ ਨਾ, ਬਾਮਣ ਦੁਰਲੱਭ ਹੈ। ਤੇ ਮੈਂ ਥੋੜਾ ਜਿਹਾ ਇਹਨੂੰ ਮਜ਼ਾਕ ਚ ਹੀ ਲਿਆ ਸੀਗਾ ਵੀ ਯਾਰ ਜਿਹੜਾ ਅੱਜ ਦਾ ਬੰਦਾ ਹੈ ਜਿਹੜਾ ਇਹੋ ਜਿਹਾ ਜਨਮ ਹੈ, ਇਹਨੂੰ ਕਬੀਰ ਸਾਹਿਬ ਨੇ ਵੇਖ ਕੇ ਕੀ ਕਹਿਣਾ ਸੀਗਾ ਵੀ ਇਹ ਵੀ ਦੁਰਲੱਭ ਹੈ, ਜਿੰਨਾ ਬਦਲਦਾ ਹੈ ਜਾਂ ਜਿੰਨਾ ਆਪਣੇ ਆਪ ਨੂੰ ਉਹ ਪਲ ਪਲ ਭਰਮ ਸਿਰਜਦਾ ਹੈਗਾ। ਸੋ ਉਹ ਨਜ਼ਮ ਤੁਹਾਨੂੰ ਮੈਂ ਸੁਣਾਵਾਂਗਾ, ਲੇਕਿਨ ਉਸ ਤੋਂ ਪਹਿਲਾਂ ਮੈਂ ਚਾਰ ਸਟੇਂਜੇ ਇੱਕ ਹੋਰ ਹੈ ਨਵੇਂ ਬਿਲਕੁਲ ਤਾਜ਼ੇ। ਉਹ ਸੀ ਜੀ ਜਿਸਮ ਕੁਹਾੜੇ ਲਿਸ਼ਕਣ ਬਹੁਤੇ, ਕਿਉਂਕਿ ਅੱਜ ਗੱਲ ਭਰਮ ਦੀ ਹੋ ਰਹੀ ਹੈ, ਮੈਂ ਉਸ ਤਰ੍ਹਾਂ ਹੀ ਗੱਲ ਕਰਾਂਗਾ। ਜਿਸਮ ਜਿਹੜਾ ਤੁਸੀਂ ਮੈਰਿਜ ਪਾਰਟੀਆਂ ਤੇ ਹੋਰਾਂ ਦੇ ਆਸੇ ਪਾਸੇ ਜਿਹੜਾ ਦੇਖਿਆ ਜੋ ਲੋਕਾਂ ਨੂੰ ਕਿੱਥੇ ਜੇ ਖੜੇ ਉਹਨਾਂ ਦੇ, ਵੀ ਉਹ ਜਿਸਮ ਕਿੱਥੇ ਖੜੇ ਨੇ ਤੇ ਉਹਨਾਂ ਦੇ ਆਸੇ ਪਾਸੇ ਕੀ ਘੁੰਮਦਾ ਹੈਗਾ। ਜਿਸਮ ਕੁਹਾੜੇ ਲਿਸ਼ਕਣ ਬਹੁਤੇ, ਘੁਣਦੇ ਖਾਧੇ ਦਸਤੇ, ਦਸਤੇ ਕਿਹੋ ਜੀ ਹੈ, ਘੁਣਦੇ ਖਾਧੇ ਦਸਤੇ, ਇਹ ਹੈ ਮੇਰੇ ਯੁੱਗ ਦੀ ਹੋਣੀ, ਬੰਦੇ ਬਣੇ ਚੁਰਸਤੇ, ਬੰਦੇ ਚੁਰਸਤੇ ਬਣ ਗਏ ਜੀ, ਜਿੱਥੋਂ ਕੋਈ ਰਾਹ ਨੀ ਜੀ। ਹਾਂ, ਕਲਾ ਅਕਲਾ ਚੁੱਕੀ ਫਿਰਦੀਆਂ ਇੱਥੇ ਇਲਮਾਂ ਵਾਲੇ ਬਸਤੇ, ਇਹ ਹੈ ਮੇਰੇ ਯੁੱਗ ਦੀ ਹੋਣੀ, ਅਮਲੋਂ ਹੋਏ ਖਸਤੇ। ਬੜੀ ਕੀਮਤੀ ਗੱਲ ਸੀ, ਇੱਥੇ ਮੈਨੂੰ ਇੱਕ ਯਾਦ ਆਈ ਸੀ ਜੀ, ਉਹ ਨਾ ਬੜਾ ਹੀ ਵੱਡਾ ਥਿੰਕਰ ਹੋਏ ਨੇ ਅਰਬ ਦੇ, ਗਜ਼ਾਲੀ ਯਾਦ ਆ ਗਿਆ ਨਾਮ ਉਹਨਾਂ ਦਾ। ਉਹ ਕਹਿੰਦੇ ਨਾ ਮੈਂ ਕਿਤੇ ਬਸਤਾ ਚੁੱਕੀ ਜਾਵਾਂ, ਮੇਰੇ ਮੈਂ ਉਹ ਕਿਤਾਬਾਂ ਪਾਈਆਂ ਹੋਈਆਂ ਸੀ ਵਾਹਵਾ ਸਾਰੀਆਂ, ਤੇ ਜੰਗਲ ਚ ਮੈਨੂੰ ਡਾਕੂ ਮਿਲ ਗਏ। ਉਹ ਡਾਕੂ ਮਿਲ ਗਏ, ਕਹਿੰਦੇ ਉਹ ਕਹਿੰਦੇ ਹਾਂ ਦੇ ਜੋ ਕੁਛ ਹੈਗਾ ਤੇਰੇ ਕੋਲੇ, ਉਹ ਕਹਿੰਦੇ ਯਾਰ ਮੇਰੇ ਕੋਲ ਤਾਂ ਕਿਤਾਬਾਂ ਹੀ ਹੈ, ਵੀ ਇਹਦੇ ਚ ਕੀ ਹੋਣਾ, ਕਹਿੰਦੇ ਫੜਾ ਫੜਾ ਉਹਦੇ ਝੂਠ ਮਾਰਦਾ। ਅੱਛਾ, ਉਹ ਕਿਤੇ ਕਿਤਾਬਾਂ ਚੱਕ ਕੇ ਉਹ ਲੈ ਗਏ ਤੇ ਉਹ ਵਿਚਾਰਾ ਪਿੱਛੇ ਪਿੱਛੇ ਭੱਜਿਆ। ਉਹ ਕਹਿੰਦਾ ਜੀ ਦੇਖੋ ਵੀ ਇਹ ਕਿਤਾਬਾਂ ਦੇ ਕੇ ਤੁਸੀਂ ਕੋਈ ਦੌਲਤ ਨੀ ਕੁਛ ਨੀ, ਇਹਨੂੰ ਤੁਸੀਂ ਵੇਚ ਕੇ ਵੀ ਕੀ ਕਰ ਲਓਗੇ, ਮੇਰੇ ਹੀ ਤਾਂ ਸਾਰੀ ਉਮਰ ਦੀ ਕਮਾਈ ਹੈ। ਉਹ ਕਹਿੰਦੇ ਵੀ ਇੱਕ ਡਾਕੂ ਮੈਨੂੰ ਕਹਿੰਦਾ ਅੱਛਾ ਕੀ ਇਹਦੇ ਚ ਦੱਸ, ਉਹ ਕਹਿੰਦਾ ਇਹਦੇ ਚ ਕਿਤਾਬਾਂ ਜੀ, ਉਹ ਕਹਿੰਦਾ ਤੂੰ ਕੀ ਕਰਨੀ ਆ, ਕਿਤਾਬਾਂ ਕੀ ਕਰਦਾ ਨਾ, ਉਹ ਕਹਿੰਦੇ ਕਿਤਾਬਾਂ ਮੈਂ ਪੜ੍ਹਨੀ ਆ ਤੇ ਫਿਰ ਜਦੋਂ ਵੀ ਮੈਨੂੰ ਕਿਤੇ ਲੋੜ ਪਏਗੀ ਤੇ ਮੈਂ ਇਹਨਾਂ ਦੇ ਸਹਾਰੇ ਅੱਗੇ ਪੜਾਂਗਾ ਜਾਂ ਆਪਦੀ ਜ਼ਿੰਦਗੀ ਗੁਜ਼ਾਰਾਂਗਾ। ਤੇ ਉਹ ਕਹਿੰਦੇ ਅੱਛਾ ਵੀ ਜਦੋਂ ਤੈਨੂੰ ਜ਼ਿੰਦਗੀ ਚ ਲੋੜ ਪਏਗੀ ਤੂੰ ਕਿਤਾਬਾਂ ਖੋਲ ਕੇ ਵੇਖਿਆ ਕਰੇਗਾ, ਤੇ ਇਹ ਕਾਹਦਾ ਤੇਰਾ, ਕਾਹਦੀ ਤੇਰੀ ਪੜ੍ਹਾਈ ਹੈ ਤੇ ਕਾਹਦੀ ਤੇਰੀ ਇਹ ਸਿਆਣਪ ਹੈ। ਉਹ ਕਹਿੰਦੇ ਨਾ ਮੈਨੂੰ ਉਹ ਡਾਕੂ ਨੇ, ਅਸਲ ਵਿੱਚ ਮੇਰਾ ਤੇ ਆਪ ਬਣ ਗਿਆ ਡਾਕੂ, ਉਹ ਵੀ ਡਾਕੂ ਨੇ ਯਾਰ ਕਿੱਡੀ ਵੱਡੀ ਗੱਲ ਕਹਿਤੀ ਯਾਰ, ਜਿਹ ਕਿਤਾਬਾਂ ਵੀ ਸਿਆਣਪ ਚੱਕੀ ਫਿਰਦਾ ਬਸਤੀਆਂ ਚ, ਇਹਦੇ ਨਾਲ ਤਾਂ ਨੀ ਗੱਲ ਬਣਨੀ, ਕਹਿੰਦੇ ਦਿਮਾਗ ਚ ਪੈਦਾ ਕਰ ਸਿਆਣਪ। ਤੇ ਮੈਂ ਉੱਥੋਂ ਗੱਲ ਕਰਦਾ ਸੀ ਇਹ ਗੱਲ ਵੀ ਅਕਲਾਂ ਚੁੱਕੀ ਫਿਰਦੀਆਂ ਇੱਥੇ ਇਲਮਾਂ ਵਾਲੇ ਵਸਤੇ, ਅਕਲਾਂ ਸਾਰੀ ਇਲਮਾਂ ਦੇ ਵਸਤੇ ਜਦੋਂ ਕੱਢ ਕੇ ਆਹ ਵੀ ਫਲਾਣੇ ਥਾਂ ਤੇ ਆਹ ਲਿਖਿਆ, ਫਲਾਣੇ ਥਾਂ ਤੇ ਆਹ ਲਿਖਿਆ, ਉਹ ਸਿਆਣਪ ਦਾ ਭਰਮ ਹੁੰਦਾ, ਸਿਆਣਪ ਤਾਂ ਅੰਦਰ ਉਹ ਪੈਦਾ ਹੋਣੀ ਚਾਹੀਦੀ ਹੈ। ਸੋ ਇਹ ਹੈ ਮੇਰੇ ਯੁੱਗ ਦੀ ਹੋਣੀ, ਅਮਲੋਂ ਹੋਏ ਖਸਤੇ। ਅਗਲਾ ਸਟੈਂਜਾ ਜੀ, ਨੈਣਾ ਆਪਣੀ ਚਮਕ ਵਸਾਰੀ, ਜਜ਼ਬੇ ਦੇ ਮੁਸ਼ਕਤੇ, ਇਹ ਹੈ ਮੇਰੇ ਯੁੱਗ ਦੀ ਹੋਣੀ, ਸਿਦਕੋਂ ਹੋਏ ਸਸਤੇ, ਸੱਪੜਾਂ ਦੇ ਵਿੱਚ ਸੂਰਜ ਡੁੱਬਣ, ਗਹਿਰਾ ਚੜ੍ਹਨ ਸਵਖਤੇ, ਇਹ ਹੈ ਮੇਰੇ ਯੁੱਗ ਦੀ ਹੋਣੀ, ਮੰਜ਼ਲੋਂ ਟੁੱਟੇ ਰਸਤੇ। ਜੀ ਉਹ ਛੱਪੜਾਂ ਦੇ ਵਿੱਚ ਸੂਰਜ ਡੁੱਬਣ, ਗਹਿਰਾ ਚੜ੍ਹਨ ਸਵਖਤੇ, ਇਹ ਹੈ ਮੇਰੇ ਯੁੱਗ ਦੀ ਹੋਣੀ, ਮੰਜ਼ਲੋਂ ਟੁੱਟੇ ਰਸਤੇ। ਆਖਰੀ ਸਟੈਂਜਾ ਸੀਗਾ, ਇਹੀ ਕਿਹਾ ਸੀ ਨਾ ਤੁਸੀਂ ਦੁਹਰਾਉਣ ਵਾਸਤੇ। ਖੈਰ ਇਹਦਾ ਮੁੱਢ ਸੀਗਾ, ਤੇ ਮੈਂ ਤੁਹਾਨੂੰ ਜਿਹੜੀ ਨਜ਼ਮ ਹੈ 3 ਕੁ ਮਿੰਟ ਦੀ ਉਹ ਮੈਂ ਪੇਸ਼ ਕਰਨੀ ਹੈ, ਮਾਨਸ ਜਨਮ ਦਿਲੰਬ,
ਤੇ ਫਿਰ ਆਪਾਂ ਸਮੇਟ ਦਿਆਂਗੇ ਗੱਲ। ਫਿਰ ਓਨਾ ਹੀ ਸਮਾਂ ਰਹਿ ਗਿਆ ਜੀ, ਬਸ ਠੀਕ ਹੈ ਫਿਰ, ਠੀਕ ਹੈ ਜੀ। ਹੁਣ ਤੁਸੀਂ ਦੇਖੋ ਜਰਾ, ਬੰਦਾ ਦੁਰਲੱਭ ਜਨਮ ਵਾਲਾ ਧਾਰ ਕੇ, ਸਰੀਰ ਧਾਰ ਕੇ ਬੰਦਾ ਕਰਦਾ ਕੀ ਹੈ ਦੇਖੋ ਜਰਾ। ਮੈਂ ਜਾਨਵਰਾਂ ਪਸ਼ੂਆਂ ਪੰਛੀਆਂ ਤੋਂ ਬੜਾ ਕੁਝ ਸਿੱਖੀ ਬੈਠਾ, ਸਿੱਖਣਾ ਤਾਂ ਬੰਦੇ ਤੋਂ ਸਿੱਖਣਾ ਨੇ, ਪਰ ਬੰਦਾ ਕਿੱਥੇ ਗਿਰ ਗਿਆ। ਮੈਂ ਜਾਨਵਰਾਂ ਪਸ਼ੂਆਂ ਪੰਛੀਆਂ ਤੋਂ ਬੜਾ ਕੁਝ ਸਿੱਖੀ ਬੈਠਾ। ਕੀ ਸਿੱਖਿਆ ਜੀ ਬੰਦੇ ਨੇ? ਦੇਖੋ ਤੁਸੀਂ, ਦਫ਼ਤਰ ਜਾ ਕੇ ਵੱਡੀ ਕੁਰਸੀ ਵੱਲ ਵੇਖ ਲੂੰਬੜੀ ਬਣ ਜਾਂਦਾ ਹਾਂ, ਦਫ਼ਤਰ ਜਾ ਕੇ ਵੱਡੀ ਕੁਰਸੀ ਵੱਲ ਵੇਖ ਲੂੰਬੜੀ ਬਣ ਜਾਂਦਾ ਹਾਂ, ਤੇ ਛੋਟੀ ਕੁਰਸੀ ਵੱਲ ਵੇਖ ਬਘਿਆੜ ਬਣ ਬਹਿੰਦਾ ਹਾਂ, ਪਤਨੀ ਕੋਲ ਜਾ ਕੇ ਗਿੱਦੜ ਤੇ ਸੁਪਨੇ ਵਿੱਚ ਸ਼ੇਰ ਬਣ ਦਾ ਚੌਲਾ ਖਾਂਦਾ ਹਾਂ। ਮਨ ਦੀ ਸ਼ਾਂਤੀ ਢੂੰਡਣ ਵਾਸਤੇ ਅੱਖਾਂ ਤੇ ਖੋਪੇ ਚਾੜ ਕੇ ਬਿਨਾਂ ਪਾਣੀ ਵਾਲੇ ਖੂਹ ਦੀਆਂ ਟਿੰਡਾਂ ਅੱਗੇ ਹੀ ਬੈਲ ਬਣ ਜੁੱਤਿਆ ਰਹਿੰਦਾ ਹਾਂ। ਜਦ ਪ੍ਰਤਿਸ਼ਠਾ ਦੀ ਪਿਆਸ ਲੱਗਦੀ ਹੈ, ਜਦ ਪ੍ਰਤਿਸ਼ਠਾ ਦੀ ਪਿਆਸ ਲੱਗਦੀ ਹੈ ਤਾਂ ਛੋਟਾ ਗਧਾ ਬਣ ਕੇ ਵੱਡੇ ਗਧੇ ਦੇ ਗਲ ਹਾਰ ਪਾਉਂਦਾ। ਕਿਧਰੇ ਜੰਗ ਹੋ ਕੇ ਹਟਦੀ ਹੈ ਤਾਂ ਕੁੱਕੜ ਬਣ ਕੇ ਮਲਬਾ ਫਰੋਲਦਾ ਹਾਂ, ਚੂਹਾ ਬਣ ਲਾਸ਼ਾਂ ਦੇ ਖੀਸੇ ਵੀ ਟੋਲਦਾ ਹਾਂ, ਕਿਸੇ ਘਰ ਦੇ ਮਾਲਕ ਨੂੰ ਘਰ ਨਾ ਵੇਖ ਕੇ, ਕਿਸੇ ਘਰ ਦੇ ਮਾਲਕ ਨੂੰ ਘਰ ਨਾ ਵੇਖ ਕੇ ਕਾਂ ਬਣ ਕਿੰਜਾ ਮਾਰ ਆਉਂਦਾ ਹਾਂ। ਸੋਨੇ ਦੇ ਪਿੰਜਰੇ ਲੱਭਣ ਤੇ ਚੋਰੀ ਬਟੋਰਨ ਲਈ ਤੋਤਾ ਬਣ ਰਾਮ ਰਾਮ ਕਰਦਾ ਹਾਂ। ਜਦ ਮੇਰੀਆਂ ਅੱਖਾਂ ਸਾਹਮਣੇ ਫੁੱਲਾਂ ਤੋਂ ਮਹਿਕਾਂ ਖੋਈਆਂ ਜਾਂਦੀਆਂ, ਜਦ ਮੇਰੀਆਂ ਅੱਖਾਂ ਸਾਹਮਣੇ ਫੁੱਲਾਂ ਤੋਂ ਮਹਿਕਾਂ ਖੋਈਆਂ ਜਾਂਦੀਆਂ, ਦਰਪਣਾਂ ਤੇ ਝਰੀਟਾਂ ਪਾਈਆਂ ਜਾਂਦੀਆਂ, ਮਾਸੂਮ ਘੁੱਗੀਆਂ ਦੇ ਗਲ ਪਾਉਣ ਲਈ ਕੰਡਿਆਲੀਆਂ ਤਾਰਾਂ ਬਣਾਈਆਂ ਜਾਂਦੀਆਂ, ਤਾਂ ਚਾਨਣ ਤੇ ਹਨੇਰੇ ਦਾ ਤਕਾਜ਼ਾ ਕਰ, ਜਾਂ ਤਾਂ ਉੱਲੂ ਤੇ ਜਾਂ ਫਿਰ ਘੋਗੜ ਬਣ ਜਾਂਦਾ ਹਾਂ। ਹਰ ਪੰਜ ਸਾਲ ਬਾਅਦ ਟੀਵੀ ਤੇ ਪੋਲ ਐਗਜ਼ਿਟ ਵੇਖਦਾ, ਅਖਬਾਰ ਪੜ੍ਹਦਾ, ਬੀਬੀਸੀ ਸੁਣਦਾ, ਸਰਕਾਰ ਬਦਲੀ ਦਾ ਅਨੁਮਾਨ ਲਾ ਕੇ ਬਾਂਦਰ ਬਣ ਬਹਿੰਦਾ ਹਾਂ, ਉੱਚੇ ਹੋਏ ਝੰਡੇ ਥੱਲੇ ਟਪੂਸੀ ਮਾਰਨ ਦੀ ਤਿਆਰੀ ਕਰਦਾ, ਕੁਝ ਦੇਰ ਕੁੱਤਾ ਬਣ ਕੇ ਚੱਟਣ ਲਈ ਜੁੱਤੀਆਂ ਦੀ ਭਾਲ ਵੀ ਕਰਦਾ ਹਾਂ। ਇਹ ਜੁੱਤੀਆਂ ਚੱਟਦਿਆਂ ਉਹਨਾਂ ਨਾਜ਼ੁਕ ਪੈਰਾਂ ਦੀ ਨਿਸ਼ਾਨਦੇਹੀ ਵੀ ਕਰ ਲੈਂਦਾ ਹਾਂ, ਜਿਨ੍ਹਾਂ ਨੂੰ ਸੱਪ ਬਣਨ ਤੋਂ ਬਾਅਦ ਲੰਘਣ ਦੀ ਕੋਸ਼ਿਸ਼ ਕਰਨੀ ਹੁੰਦੀ ਹੈ। ਮੈਂ 84 ਲੱਖ ਜੂਨਾਂ ਦੀਆਂ ਕੁੱਝ ਆਦਤਾਂ ਦਾ ਇੱਕੋ ਉਮਰ ਵਿੱਚ ਲਾਹਾ ਲੈਣ ਵਾਲਾ ਸਫੈਦ ਪੋਸ਼ ਬੁੱਧੀਜੀਵੀ ਗਿਆਨੀ ਭਲਾ ਮਾਨਸ ਹਾਂ। ਮੇਰੇ ਚਿੱਟੇ ਕੱਪੜਿਆਂ ਵਿੱਚ ਸੰਭਾਲਿਆ ਮੇਰਾ ਅਜੀਬ ਚਿੜੀਆ ਘਰ ਮੈਨੂੰ ਬੜਾ ਸੁਰੱਖਿਅਤ ਰੱਖਦਾ ਹੈ। ਸੋਚਦਾ ਹਾਂ ਕਦੇ ਕੀਰਕੇਗਾਰ ਦੇ ਕਾਮੂ ਹੋਰਾਂ ਨੂੰ ਪੜ੍ਹਦਿਆਂ ਜਿਵੇਂ ਜ਼ਿੰਦਗੀ ਵਿਅਰਥ ਜੀ ਲੱਗੀ ਸੀ, ਹੁਣ ਨੂੰ ਕਦੋਂ ਦੀ ਖੁਦਕੁਸ਼ੀ ਕਰ ਲੈਣੀ ਸੀ ਜੇ ਇਹ ਪਸ਼ੂ ਜੀਵਨ ਜਾਚ ਨਾ ਆਉਂਦੀ। ਤਾਂ ਫਿਰ ਇਹ ਦੁਰਲੱਭ ਮਾਨਸ ਜਨਮ, ਭਾਵੇਂ ਇਹ ਜਨਮ ਮੈਂ ਆਪਣੇ ਚ ਮਨਫੀ ਕਰਦਾ, ਫਿਰ ਵੀ ਸੋਚਦਾ ਮਾਨਸ ਦਾ ਜਨਮ, ਇਹ ਮਾਨਸ ਦਾ ਜਨਮ ਮੇਰੇ ਲਈ ਜਨਮ ਨਾ ਸਹੀ, ਸਰੀਰ ਹੀ ਸਹੀ, ਭੰਗ ਦੇ ਭਾਰੇ ਗਵਾ ਬਹਿਣਾ ਸੀ। ਬਹੁਤ ਅੱਛੇ, ਖੋਲਦੀ ਪਈ ਸੀ। ਮੈਂ ਆਪਣੇ ਵੱਲੋਂ, ਅਦਾਰਾ ਚੰਨ ਪ੍ਰਦੇਸੀ ਵੱਲੋਂ, ਔਰ ਦੇਸ਼ ਵਿਦੇਸ਼ ਦੇ ਜੁੜੇ ਹੋਏ ਬੇਅੰਤ ਸੂਝਵਾਨ ਸਰੋਤਾਂ ਦੀ ਤਰਫੋਂ ਡਾਕਟਰ ਦਵਿੰਦਰ ਸੈਫੀ ਜੀ ਦਾ ਸ਼ੁਕਰੀਆ ਅਦਾ ਕਰਦਾ। ਉਹਨਾਂ ਨੇ ਸਾਨੂੰ ਸਮਾਂ ਦਿੱਤਾ, ਆਪਣੀ ਰਚਨਾਵਾਂ ਸੁਣਾਈਆਂ, ਔਰ ਆਪਣੇ ਦਾਰਸ਼ਨਿਕ ਐਂਗਲ ਤੋਂ ਬਹੁਤ ਹੀ ਸੂਖਮ ਪਰ ਗਹਿਰੀਆਂ ਚੀਜ਼ਾਂ ਜਿਨ੍ਹਾਂ ਨੂੰ ਅਸੀਂ ਆਪਣੀ ਜ਼ਿੰਦਗੀ ਲਈ ਵਰਤ ਸਕਦੇ ਹਾਂ ਉਹਦਾ ਜ਼ਿਕਰ ਕੀਤਾ। ਮੈਨੂੰ ਲੱਗਦੀ ਹੈ ਅੱਜ ਦਾ ਪ੍ਰੋਗਰਾਮ ਤੁਹਾਨੂੰ ਪਸੰਦ ਆਇਆ ਹੋਣਾ, ਔਰ ਆਪਣੀਆਂ ਰਚਨਾਵਾਂ ਇਹਨਾਂ ਚੀਜ਼ਾਂ ਦੇ ਉੱਪਰ ਆਪਣੀਆਂ ਪ੍ਰਤੀਕਿਰਿਆਵਾਂ ਔਰ ਆਪਣੀਆਂ ਟਿੱਪਣੀਆਂ ਇਸੇ ਤਰੀਕੇ ਨਾਲ ਭੇਜਦੇ ਰਿਹਾ ਕਰੋ। ਅੱਜ ਦਾ ਪ੍ਰੋਗਰਾਮ ਇੱਥੇ ਹੀ ਸਮਾਪਤ ਕਰਨ ਦੀ ਇਜਾਜ਼ਤ ਜੀ। ਅਗਲੇ ਪ੍ਰੋਗਰਾਮ ਦੀ ਤੁਹਾਨੂੰ ਦਾਵਤ ਦਿੰਦਾ ਹਾਂ, ਚਾਹਵਾਂਗਾ। ਰੱਬ ਰੱਖਾ ਜੀ, ਸ਼ੁਕਰੀਆ ਜੀ, ਥੈਂਕ ਯੂ ਜੀ, ਬਹੁਤ ਸ਼ੁਕਰਾਨਾ ਜੀ, ਸਭ ਧੰਨਵਾਦ ਜੀ।